जिस पंजाबी देखते हुए सारे दर्शकों ने मेरे लिए प्यार भरी सत श्री अकाल तुहाडा स्वागत प्रोग्राम अज दा मुद्दा दे विच मैं तुहाडी होस्ट आशमिता दिल्ली तो तुहाडे नाल जुड़ रहे हां ते वक-वक अपडेट्स किसान प्रोटेस्ट नूं लैके तुहाडे नाल पहुंचा रहे हां। साडी टीम तुहानूं जो हुण 30 तरीक दी मीटिंग हुई है लाइव वो अपडेट्स दित्तियां जिस तरह वो मीटिंग तो सारे लीडर्स निकले, बट अज थोड़ी जी मैं तुहाडे नाल गल करना चाहुंदी हां कि हुण नैक्सट की सानूं एक्सपैक्ट करना चाहिए जिथे इस मीटिंग दे विच एक होर डेट तय हुई है 4 तरीक की। तो आप कह सकते हैं प्रोग्रेस होया, एक्चुअल प्रोग्रेस होया। किसान यूनियन लीडर्स ने खुद ये भी कहा कि सारी मीटिंग्स तो 30 तरीक की ये मीटिंग सब तो ज़्यादा तुसी कह लो वधिया सीगी, पॉजिटिव ये डिस्कशनस हुई एंड जिथे संघर्ष चल रहा डेडलॉक सीगा, ज़्यादा कोई मूवमेंट नहीं हो रही सी, हुन लगता है कि सही पासे कन्वर्सेशन हुन जा रही है। अफकोर्स तुसी भी सोच रहे हो, आप सारे सोच रहे जो इन्ने वड्डी गिनती दे विच प्रोटेस्टर्स बैठे हुए हैं दिल्ली के आले दुआले, वो भी सोच रहे कि किस तरह ये चीज़ रिजॉल्व होएगी ते की सानू हुन नैक्सट एक्सपैक्ट करना चाहिए 4 तरीक की मीटिंग तो। सो इस चीज़ से साडे नाल डिस्कशन करने लई सानू ज्वाइन कर रहे हैं साडे एस्टीम्ड गैसट। मैं उन्होंने अज वेलकम करना चाहवांगी डॉक्टर ज्ञान सिंह। फर्स्ट सब तो पहले डॉक्टर साहब तुहाडा प्रोग्राम दे विच स्वागत, सत श्री अकाल। गुड टू हैव यू डॉक्टर साहब। डॉक्टर साहब मैं तुहानू सब तो पहले एक बारी फिर स्वागत करती हाँ प्रोग्राम दे विच। फॉर्मर प्रोफेसर डिपार्टमेंट ऑफ एकनॉमिक्स पंजाबी यूनिवर्सिटी पटियाला, तुसी इन बिल्स नू लैके इन्नी ज़्यादा रिसर्च कीती हुई है, डिस्कशनस करदे हो, तुहाडी पब्लिकेशनस, प्रोग्राम्स, इंटरव्यूज, इस चीज़ ते जानकारी लोगों तक पहुँचा रहे हैं। सो आई एम सो ग्लैड कि तुसी साडे नाल अज जुड़ के साडे व्यूअर्स ले भी लाइव इस विषय ते कुछ गल कर सकते हो। सब तो पहले डॉक्टर साहब तुहाडे ख्याल जो ये हुण नैक्सट अपडेट हुई है, एग्रीकल्चर मिनिस्टर नरेंद्र सिंह तोमर जी ने कहा कि देखो जी एटलीस्ट अद्धे रस्ते तक ये चीज़ रिजॉल्व हो चुकी है, तुहाडे ख्याल ये सही तरह की स्टेटमेंट हैगी कि तुहाडा ओपीनियन हैगा इस लेटेस्ट मीटिंग नू लैके? आशमिता बेटे मैनूं ये लगदा गल कि डायलॉग शुरू हो गया, गल पॉजिटिव है ते आस इस तो अगे ज्यादा रखनी चाहिए है। इनू गिनती मिनती करनी के अद्धा हो गया जां इन्ना हो गया उन्ना हो गया उहदे कोई अर्थ नहीं हैगे। इहदा कारण की है कि जिहड़ियां दो गल्लां उन्होंने मन्नियां ने उन्हां दे करन नाल जिहड़ियां बाकी तीन या चार गल्लां रहिंदियां ने, तीन लॉ रहिंदे ने जां इक अद्धी गल होर इन्हां दी मंग रहिंदी है, जे उह वी पूरियां कर लईआं जाण जिहदी कि उम्मीद बणदी जा रही है कि शायद उधर नूं गल चली जावे, ते ओ सारें दे लई भले वाली गल भी है। पर गल कित्थे होऊगी जे सारा कुछ मन लिया जांदा है? मुड़ के असी 4 जून 2020 ते आ जांगे, 5 जून नूं ऑर्डिनेंस शुरू होए ने, 4 जून नूं की सी किसानां च डेप्रीवेशन, किसानां च एक्सट्रीम पॉवर्टी, ह्यूज डेट, सुसाइड, जिहड़ा संघर्ष है संघर्ष दा इक जिहड़ा पहला पड़ा है ओह पूरा होऊगा इहदे होण नाल, पर वड्डा संघर्ष दा पड़ा तां उस तों बाद है ਕਿ ਕਿਸਾਨਾਂ ਦੀ ਨਾਲ ਖੇਤ ਮਜ਼ਦੂਰ ਤੇ ਪਿੰਡੂ ਛੋਟੇ ਕਾਰੀਗਰਾਂ ਦੀ ਇਹ ਇੱਕ ਇਨਕਮ ਲੈਵਲ ਕਿਵੇਂ ਅਸ਼ੋਰ ਕਰਵਾਇਆ ਜਾਵੇ ਜਿਹਦੇ ਨਾਲ ਉਹ ਜ਼ਿੰਦਗੀ ਦੀਆਂ ਮੁੱਢਲੀਆਂ 7 ਲੋੜਾਂ ਨੂੰ ਰਿਸਪੈਕਟੇਬਲ ਢੰਗ ਨਾਲ ਪੂਰੀਆਂ ਕਰ ਸਕਣ। जी जी सर, सर तुहाडी आप कह सकते हैं तुसी तां बहुत लंबी दूरी ते देख रहे हो। आई थिंक जो इत्थे लोग देख रहे कि मंडे नूं की होएगा, तुहाडे ख्याल च किसान यूनियन लीडर्स जिन्हां नूं कहा गया कि तुसी एक अल्टरनेटिव लैके आओ कि इन बिल्स नूं अगर रिपील किया जाता है, भावें इस वेले सरकार कह रही है कि 3 बिल्स तो 2 जो लॉज हैगे उन्हां ते आपां रिपील की गल करांगे, बट तुसी सानूं अल्टरनेटिव दिओ, किस तरह दा अल्टरनेटिव तुहाडे ख्याल किसान यूनियन लीडर्स प्रेजेंट करनगे मंडे नूं? बेटा मैं इह तां नहीं कह सकदा वी किसानां दीआं जिहड़ियां जथेबंदियां ने ओह किस तरह दा अल्टरनेटिव देणगियां, पर मैनूं इह लगदा गल इह तिन दे तिन्ने लॉ रिपील होणे चाहीदे आ। जिहड़े पहले 2 लॉ ने जिहदे विच प्राइवेट मंडी दी गल है ते जां कंट्रैक्ट फार्मिंग दी गल है, ओह सिद्धा इह किसानां दी धौण नूं तोड़न वाले ने, ते पर ਨਾਲ ਜਿਹੜਾ ਤੀਜਾ ਲਾਅ ਹੈ ਪਹਿਲਾਂ ਇੱਧਰੋਂ ਦੀ ਧੌਣ ਟੁੱਟੂਗੀ ਤੇ ਤੀਜਾ ਲਾਅ ਜਿਹੜਾ ਹੈਗਾ ਐਸੈਂਸ਼ੀਅਲ ਕਮੋਡਿਟੀਜ਼ ਐਕਟ 1955 ਇਹ ਉਹਨੂੰ ਅਮੈਂਡ ਕਰਨ ਵਾਲਾ, ਉਹਦੇ ਨਾਲ ਇਹ ਇੱਥੇ ਇਹਨਾਂ ਦੀ ਲੁੱਟ ਹੁੰਦੀ ਹੋਈ ਮੁੜ ਕੇ ਜਿਹੜਾ ਸਾਡਾ ਖਪਤਕਾਰ ਹੈ ਵੱਡੇ ਪੱਧਰ 'ਤੇ
इनफॉर्मल एम्पलायमेंट च है ओहदा की बनूगा, क्योंकि जो होल्डिंग का कोई लिमिट ना रही फिर ओहदे जिहड़े रेट है वह कित्थे जाणगे। जिहड़ी हुण दो डंग दी रुखी सुखी रोटी आम वर्किंग क्लास खांदी है ओहनूं कित्थों मिलूगी। इसलिए तीन दे तीन ला दा अपील होने ही चाहीदे ने, पर जथेबंदियां दा इह बणदा है कि जिहड़े इन्हां दे संघर्ष चों मुद्दे उभरे ने, जिन्हां नूं मैं समझदा हां संघी ढांचे का मुद्दा हैगा, इकोनॉमिक मॉडल बदलन का मुद्दा हैगा, सोशियो कल्चरल रिलेशन का मुद्दा हैगा, जिहड़े तीन मुद्दे ने इन्हां नूं जिवें हुण डेमोक्रेटिक दे पीसफुल ढंग नाल अगे चल रहे ने इहनूं लैके इन्हां नूं लंबे टाइम लई अगे वधना पऊगा। सर तुसी एक एकनॉमिक मॉडल नू रिवाइज करन दी गल कीती है, मैं जरूर ये तो गल करना चाहूँगी। ऑफकोर्स ये बिल्कुल तुहाडी फील्ड ऑफ एक्सपर्टीज हैगी, बिकॉज यू आर 100% राइट जदों तुसी कहंदे हो कि ये बिल्स नू रिपील करना तां एक तरह दा एक किस्म दा फर्स्ट स्टेप है, राइट। इत्थे तक पहुँच चुके हैं किसान यूनियन लीडर्स, जो सारे प्रोटेस्टर्स बैठे हुए उन्होंने पिछे जिनी सपोर्ट हैगी वह बहुत वड्डी अकॉम्पलिशमेंट जरूर हैगी, बट अगर आप दूर दी देखिए तो उस तो बाद की हुंदा है। इस ते मैं तुहाडे नाल गल करना चाहूँगी, इत्थे एक छोटी जी ब्रेक लई रुकदे हां, तुसीं इस तरह साडे नाल बने रहो। एंड व्यूअर्स नूं मैं दसना चाहुंदी हां प्रोग्राम बिल्कुल लाइव तुहाडे नाल पेश कर रहे हैं, साडी टीम ते मैं भी दिल्ली पहुंची हाँ, डॉक्टर साहब साडे नाल जुड़े हैं, गल इस तरह कंटिन्यू रहेगी ब्रेक तो उस पार। स्वागत, तुसी वेख रहे हो प्रोग्राम अज दा मुद्दा, दिल्ली तो तुहाडे नाल जुड़े हन ते साडे नाल जुड़े हन डॉक्टर ज्ञान सिंह जी, फॉर्मर प्रोफेसर डिपार्टमेंट ऑफ इकोनॉमिक्स पंजाबी यूनिवर्सिटी पटियाला। डॉक्टर साहब तुहाडा प्रोग्राम दे विच एक बारी फिर स्वागत। डॉक्टर साहब तुहाडी जो फील्ड ऑफ एक्सपर्टीज हैगी एग्रीकल्चर इकोनॉमिक्स, ये सारी चीज़ों बारे मैं तुहाडे ते जरूर काफ़ी सवाल रखना चाहती हाँ। जिस तरह हुण एक होर नवी अपडेट बैठक हुई जो अज किसान यूनियन लीडर्स ते गवर्नमेंट मिनिस्टर्स दे नाल उन्हां दे बारे डिस्कशन करांगे, साडे व्यूअर्स दे भी काफ़ी सारे सवाल हन तुहाडे लई, पहले उन्हां तों सुन लैंदे हां। सति श्री अकाल, तुसीं ऑन एयर हो। प्रस्ताव रखा सी इलेक्ट्रिसिटी दा, ओह तां हजे बिल बनिया नहीं सी, ओह किसानां दा खबशा सी ते उन्होंने रद्द करवा दिता। दूजी गल मैं ये तुहानूं पुछना चाहुंदा, जिहड़े किसानां ने हुण तीन बिल रद्द करवाने आ ते MSP नूं कानूनी तौर ते लियाना आ लागू करवाना पूरे भारत दे विच, थानू लगदा है उहदे नाल किसानां दी जिहड़ी अपनी आर्थिक हालत है उह ठीक हो जूगी, जां फिर किसानां दी आर्थिक हालत सिर्फ स्वामीनाथन रिपोर्ट नूं ही लागू करवा के ठीक होगी, इहदे बारे जरा दस्सिओ। धन्नवाद जी। थैंक यू जी, व्हाट अ ग्रेट क्वेश्चन। डॉक्टर साहब तुहाडा की इहदे ते ख्याल है? जिहड़ा इहदा क्वेश्चन है इह मैं पहलां वी इहदे बारे गल कर चुके हां कि जे तीन दे तीन लॉ रिपील हो जाते हैं तो एक बिल तो ऑर्डीनेंस वापस ले लिया जाता है। ईवन जी इन्होंने गल कही थोड़े व्यूअर ने कि MS स्वामीनाथन की रिकमेंडेशन भी मान ली जाती है, फिर की होगा? भारत की 86% फार्मर ने जोड़े वो लैस दैन 5 acres तो उन्होंने कॉस्ट ऑफ प्रोडक्शन जे आप ऑन एन एवरेज लै लिए 1,00,000 रुपया हो तो उन्होंने 50,000 रुपया साल का मिलेगा। 50,000 च एक पूरे परिवार का 4,200 कुछ रुपए बनने, 28 रुपए रोज के बनने, 28 रुपीज वो किमें गुजारा होगा। इसलिए जे सारा कुछ भी हो जाता है इस तो बद हो, मैं जिमें पहला कहा इस संघर्ष की जित का एक पड़ा होगा, संघर्ष का बहुत लंबा है कि हूँ एग्रीकल्चर सैक्टर 50% के नजदीक पापूलेशन डिपेंडेंट है, उन्होंने राष्ट्रीय आमदन चो 16% सरकारी अंकड़े मुताबक दिता जाता है, वह हिस्से वधाने का रौला है। भारत के 1951 तो लैके 80 तक साडा प्लैनिंग का पीरियड है, इकनोमिक डिस्पैरिटीज घटिया ने। मैं तुहाडे मुल्क बारे भी स्टडी करदा है, स्टिगलिट दीआं बुक्स ने, पिक्की दीआं बुक्स ने, सारा करदा है, उस च वी 1% एंड 99% वाला गैप है। हालांकि तुहाडे जिहड़े इकोनोमिस्ट ने वह कैपीटलिस्ट सिस्टम नूं रखना चाहुंदे आ पर इहदी रेगूलेशन चाहुंदे आ। साडे देश तां जिहड़ा हैगा नाल पब्लिक सैक्टर नूं भी सानूं डिवैलप करना पैणा है, इहदे नाल नाल ਜਿਹੜਾ ਹੈਗਾ ਜਿਹੜਾ ਪ੍ਰਾਈਵੇਟ ਸੈਕਟਰ ਹੈ ਉਹਨੂੰ ਚੰਗੇ ਤਰੀਕੇ ਨਾਲ ਉਹਦੇ ਮੀਟਰਿੰਗ ਦੇ ਰੈਗੂਲੇਸ਼ਨ ਕਰਨੀ ਪੈਣੀ ਹੈ। ਤੇ ਕੁੱਲ ਮਿਲਾ ਕੇ ਬਹੁਤ ਬਰੀਫਲੀ ਇਹਦਾ ਜਵਾਬ ਹੈ ਕਿ ਸਾਰੀਆਂ ਗੱਲਾਂ ਹੋਣ ਦੇ ਬਾਵਜੂਦ ਬਹੁਤ ਕੁਛ ਹੋਰ ਕਰਨਾ ਪਊਗਾ ਤਾਂ ਕਿ ਉਹਦਾ ਇੱਕ ਮਿਨੀਮਮ ਲੈਵਲ ਆਫ ਇਨਕਮ ਹੋਵੇ। ਇਕੱਲੇ ਉਹ ਜਿਹੜੇ ਸਾਡੇ ਖੇਤ ਮਜ਼ਦੂਰ ਹੈ, ਸਾਡਾ ਪੇਂਡੂ ਛੋਟਾ ਕਾਰੀਗਰ ਹੈ, ਉਹਨਾਂ ਕੋਲ ਤਾਂ ਉਹਦੀ ਲੇਬਰ ਵੇਚਣ ਤੋਂ ਬਿਨਾਂ ਹੈ ਹੀ ਨਹੀਂ ਕੁਛ, ਉਹਨਾਂ ਨੂੰ ਤਾਂ ਸਵਾਮੀਨਾਥਨ ਦੀ ਕਮਿਸ਼ਨ ਨੇ 1 ਪੈਸਾ ਵੀ ਨਹੀਂ ਦੇਣਾ।
ਉਹਨਾਂ ਲਈ ਵੀ ਸਾਨੂੰ ਕੁਛ ਇੱਕ ਮਿਨੀਮਮ ਲੈਵਲ ਆਫ ਇਨਕਮ ਸਾਡੀ ਸਰਕਾਰ ਨੂੰ ਅਸ਼ੋਰ ਕਰਨਾ ਪਊਗਾ। ਜੀ ਜੀ ਸਤਿ ਸ਼੍ਰੀ ਅਕਾਲ, ਤੁਸੀਂ ਔਨ ਏਅਰ ਹੋ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਕੌਣ ਬੋਲ ਰਹੇ ਹੋ? ਮੈਂ ਡਾਕਟਰ ਬਾਜਵਾ ਬੋਲ ਰਿਹਾ ਜੀ, ਸ਼ਿਕਾਗੋ। ਸਤਿ ਸ਼੍ਰੀ ਅਕਾਲ ਡਾਕਟਰ ਬਾਜਵਾ, ਦੱਸੋ ਤੁਹਾਡਾ ਕੀ ਸਵਾਲ ਹੈ? ਮੇਰਾ ਸਵਾਲ ਡਾਕਟਰ ਗਿਆਨ ਸਿੰਘ ਜਿਹੜੇ ਇਕਾਨਮਿਸਟ ਹੈ, ਮੈਂ ਇਹਨਾਂ ਨੂੰ ਫਾਲੋ ਕਰਦਾ ਰਹਿੰਦਾ, ਇਹਨਾਂ ਦੇ ਰਿਟਨ ਆਰਟੀਕਲ ਵੀ ਤੇ ਅੱਜ ਦੇ ਮੁੱਦੇ ਤੇ ਵੀ। ਮੈਂ ਇਹਨਾਂ ਨੂੰ ਇਹ ਪੁੱਛਣਾ ਚਾਹੁੰਦਾ ਵੀ ਇਹ ਕਲੀਅਰਲੀ ਦੱਸਣ ਵੀ ਇਹ ਐਗਰੀਕਲਚਰ ਬਿੱਲ ਤੋਂ ਪਹਿਲਾਂ ਜਿਹੜੀ ਸਵਾਮੀਨਾਥਨ ਰਿਪੋਰਟ ਹੈ ਉਹ ਆਪਣੇ ਰੀਅਲ ਟੈਕਸਟ ਐਂਡ ਕੰਟੈਕਸਟ ਦੇ ਵਿੱਚ ਫਾਰਮਰ ਦੇ ਹੱਕ ਵਿੱਚ ਲੱਗ ਚੁੱਕੀ ਹੈ ਕਿ ਨਹੀਂ ਜੀ? ਔਰ ਉਦੋਂ ਬਾਅਦ ਇਹ ਕੁਐਸਚਨ ਹੈ ਵੀ ਅੱਜ ਇਸ ਐਜੀਟੇਸ਼ਨ ਦੇ ਵਿੱਚ ਜਾਂ ਦੂਜੇ 'ਚ ਕਰਕੇ ਡਾਕਟਰ ਗਿਆਨ ਸਿੰਘ ਆਪਣਾ ਕੀ ਰੋਲ ਨਿਭਾ ਰਹੇ ਹੈ? ਕੀ ਇਹ ਲੋਕ ਨਹੀਂ ਕਹਿ ਸਕਦੇ ਵੀ ਇਹ ਬਿੱਲ ਹੈ ਰੋਲ ਬੈਕ ਕਰੋ, ਲੋਕਾਂ ਨਾਲ ਡਿਸਕਸ਼ਨ ਕਰੋ, ਸਾਇੰਟਿਸਟ ਐਗਰੀਕਲਚਰਿਸਟ ਦੂਜੇ ਪੋਲੀਟੀਸ਼ੀਅਨ ਫਾਰਮਰਸ ਬਹਿ ਕੇ ਕੋਈ ਇੱਥੇ ਫੈਸਲਾ ਕਰ, ਇਹ ਡੈਮੋਕ੍ਰੇਸੀ ਹੈ, ਇਹ ਕੋਈ ਧੱਕੇਬਾਜ਼ ਨਹੀਂ ਹੈ। ਔਰ ਬਹੁਤ ਸਾਰੇ ਜਿਹੜੇ ਬਿੱਲ ਬਣਦੇ ਆ ਉਹ ਵਾਪਸ ਹੋ ਵੀ ਜਾਂਦੇ ਆ। ਸਵਾਮੀਨਾਥਨ ਕਮਿਸ਼ਨ ਦੀਆਂ ਉਹ ਚ ਕਿਸਾਨ ਜਥੇਬੰਦੀਆਂ ਤੇ ਸਾਡੀਆਂ ਕੁਛ ਰਾਜਸੀ ਪਾਰਟੀਆਂ ਸਿਰਫ MSP ਵਾਲੀ ਰਿਕਮੈਂਡੇਸ਼ਨ ਦੀ ਗੱਲ ਕਰਦੀਆਂ ਨੇ, ਉਹਦੀਆਂ ਮੇਜਰ ਰਿਕਮੈਂਡੇਸ਼ਨ ਤਾਂ 11 ਨੇ, ਤੇ ਜੇ ਉਹ ਸਾਰੀਆਂ ਲਾਗੂ ਕੀਤੀਆਂ ਜਾਂਦੀਆਂ ਨੇ ਤਾਂ ਡੈਫੀਨੇਟਲੀ ਸਾਡਾ ਐਗਰੀਕਲਚਰ ਸੈਕਟਰ ਨੂੰ ਰਿਲੀਫ ਮਿਲੂਗੀ। ਪਰ ਜਿਹੜੀ ਇਹਨਾਂ ਨੇ ਸਵਾਲ ਪੁੱਛਿਆ ਉਹ ਸਿਰਫ ਉਸ ਰਿਕਮੈਂਡੇਸ਼ਨ ਦਾ ਜਿਹੜਾ MSP ਨਾਲ ਰਿਲੇਟਡ ਹੈ। 2014 'ਚ ਭਾਰਤੀ ਜਨਤਾ ਪਾਰਟੀ ਨੇ ਆਪਣੇ ਇਲੈਕਸ਼ਨ ਮੈਨੀਫੈਸਟੋ 'ਚ ਪ੍ਰੋਮਿਸ ਕੀਤਾ ਸੀ ਕਿ ਅਸੀਂ ਇਹਨੂੰ ਇੰਪਲੀਮੈਂਟ ਕਰਾਂਗੇ। ਬਾਅਦ ਦੇ ਵਿੱਚ ਸੁਪਰੀਮ ਕੋਰਟ ਦੇ ਵਿੱਚ ਐਫੀਡੈਵਿਟ ਦੇ ਕੇ ਇਹ ਕਹਿੰਦਾ ਸੀ ਜੇ ਇਹਨੂੰ ਇੰਪਲੀਮੈਂਟ ਕਰ ਲਿਆ ਤਾਂ ਮਾਰਕੀਟ ਲੜ ਖੜਾ ਜੂਗੀ। ਮਾਰਕੀਟ ਦਾ ਫਿਗਰ ਜ਼ਿਆਦਾ ਸੀ, 50% ਪਾਪੂਲੇਸ਼ਨ ਦਾ ਘੱਟ ਸੀ। ਤੇ ਫਿਰ ਹੁਣ ਉਹਨਾਂ ਨੇ ਡਿਕਲੇਅਰ ਕਰਤਾ ਸੀ ਲਾਗੂ ਕਰਤੀ, ਲਾਗੂ ਕਰਨ ਲੱਗੇ ਉਹਨਾਂ ਨੇ ਪੈਮਾਨਾ ਬਦਲ ਲਿਆ। ਜਿਹੜਾ ਕੋਸਟ ਆਫ ਪ੍ਰੋਡਕਸ਼ਨ ਦਾ ਸਵਾਮੀਨਾਥਨ ਨੇ C2 ਦਾ ਬੇਸ ਦਿੱਤਾ ਹੈ, ਉਹ C2 ਦੇ ਬੇਸ ਨੂੰ ਘਟਾ ਲਿਆ ਹੈਗਾ, ਉਹ C2 ਲਿਆ ਹੀ ਨਹੀਂ ਹੈਗਾ। ਜਿਹੜਾ ਉਹ ਕਲੇਮ ਹੈ ਸਰਕਾਰ ਦਾ ਕਿ ਸਵਾਮੀਨਾਥਨ ਦੇ ਰਿਕਮੈਂਡੇਸ਼ਨ ਜਿਹੜੀ MSP ਵਾਲੇ ਲਾਗੂ ਕਰਤੀ, ਇਹ ਉਹ ਫੈਕਚੁਅਲ ਨਹੀਂ ਹੈਗਾ, ਉਹ ਠੀਕ ਨਹੀਂ ਹੈਗਾ। ਦੂਜੀ ਗੱਲ, ਪਰਸਨਲ ਕੁਐਸਚਨ ਇਹਨਾਂ ਨੇ ਕੀਤਾ, ਪਰ ਮੇਰਾ ਤਾਂ ਖਿਆਲ ਹੈ ਡਾਕਟਰ ਬਾਜਵਾ ਉਹਨਾਂ ਨੇ ਆਪ ਹੀ ਜਵਾਬ ਦਿੱਤਾ, ਉਹ ਮੈਨੂੰ ਫਾਲੋ ਕਰਦੇ ਰਹਿੰਦੇ ਨੇ। ਮੈਂ ਆਪਣੀ ਸਮਰੱਥਾ ਦੇ ਮੁਤਾਬਕ ਲਗਾਤਾਰ ਕੰਮ ਕਰਦਾ ਹੈ, ਤੇ ਮੈਂ ਇਹਨਾਂ ਨੂੰ ਤੇ ਹੋਰ ਦੇਖਣ ਵਾਲਿਆਂ ਨੂੰ ਵਿਸ਼ਵਾਸ ਦਵਾਉਣਾ, ਮੈਂ ਆਪਣੀ ਜ਼ਿੰਦਗੀ ਦੇ ਆਖਰੀ ਪਲ ਤੱਕ ਆਪਣੀ ਸਮਰੱਥਾ ਤੇ ਸੋਚ ਦੇ ਮੁਤਾਬਕ ਕੰਮ ਕਰਦਾ ਰਹੂੰਗਾ। ਜੀ ਅਫਕੋਰਸ ਡਾਕਟਰ ਗਿਆਨ ਸਿੰਘ ਜੀ, ਇਹ ਤਾਂ ਕਹਿਣ ਦੀ ਵੀ ਲੋੜ ਨਹੀਂ ਹੈਗੀ, ਸਾਨੂੰ ਵੀ ਅਤੇ ਸਾਡੇ ਸਾਰੇ ਵਿਊਜ਼ ਨੂੰ ਇਹ ਚੀਜ਼ ਬਿਲਕੁਲ ਪਤਾ ਹੈ। ਡਾਕਟਰ ਸਾਹਿਬ, ਤੁਸੀਂ ਥੋੜ੍ਹਾ ਜਿਹਾ US ਐਗਰੀਕਲਚਰ ਮਾਡਲ ਦੇ ਬਾਰੇ ਗੱਲ ਮੈਂਸ਼ਨ ਕੀਤੀ ਸੀ, ਜਦੋਂ ਇਹ ਬਿੱਲਸ ਨੂੰ ਲੈ ਕੇ ਚਰਚਾ ਸ਼ੁਰੂ ਹੋਈ ਸੀ ਇਸ ਸਾਲ ਦੇ ਵਿੱਚ, ਜੂਨ ਤੋਂ ਅਕਟੂਬਰ ਦੇ ਵਿੱਚ, ਕਾਫੀ ਲੋਕਾਂ ਨੇ ਕਿਹਾ ਸੀ ਕਿ ਦੇਖੋ ਜੀ ਇਹ ਬਿੱਲਸ US ਮਾਡਲ ਨੂੰ ਫੋਲੋ ਕਰਨ ਦੀ ਕੋਸ਼ਿਸ਼ ਕਰ ਰਹੇ, ਬਟ ਯੂਨਾਈਟਿਡ ਸਟੇਟਸ ਦੇ ਵਿੱਚ ਅੱਜ ਫਾਰਮਿੰਗ ਜਾਂ ਐਗਰੀਕਲਚਰ ਤੁਸੀਂ ਦੇਖੋ ਕੁਛ 2-3-5% ਤੋਂ ਕਮ ਪਾਪੂਲੇਸ਼ਨ ਉਸ ਪਾਸੇ ਲੱਗੀ ਹੋਈ ਹੈ ਵਰਸਿਸ ਇੰਡੀਆ। ਸੋ ਇਹ ਜੋ ਕੰਪੈਰੀਜ਼ਨ ਹੈਗਾ, ਇਹਦੇ 'ਚ ਕੋਈ ਸੈਂਸ ਵੀ ਹੈਗੀ ਤੁਹਾਡੇ ਖਿਆਲ 'ਚ ਕਿ ਇੰਡੀਆ US ਮਾਡਲ ਨੂੰ ਫੋਲੋ ਕਰਨ ਜਾ ਰਿਹਾ ਹੈ, ਉਹ ਚੀਜ਼ ਵਾਇਬਲ ਹੈ ਤੁਹਾਡੇ ਖਿਆਲ 'ਚ? ਇਹ ਪਹਿਲੀ ਗੱਲ ਤਾਂ ਜਿਹੜੀ ਕਿਹਾ ਤੁਸੀਂ, ਤੁਹਾਡਾ ਕੰਟਰੀ ਜਾਂ ਤੁਹਾਡੇ ਕੰਟਰੀ ਵਰਗੇ ਹੋਰ ਜਿਹੜੇ ਦੇਸ਼ ਨੇ ਉਹਨਾਂ 'ਚ 2-5% ਪਾਪੂਲੇਸ਼ਨ ਡਿਪੈਂਡੈਂਟ ਹੈ ਐਗਰੀਕਲਚਰ ਸੈਕਟਰ 'ਤੇ। ਪਰ ਇੱਥੇ ਵੀ ਜਦੋਂ ਮੈਂ ਤੁਹਾਡੇ ਦੇਸ਼ 'ਚ ਜਿਹੜੇ ਛੋਟੇ ਕਿਸਾਨ ਹੈ, ਛੋਟੇ ਕਿਸਾਨ ਦਾ ਭਾਵ ਜਿਹਦੇ ਕੋਲ 20-50 acres ਜ਼ਮੀਨ ਹੈਗੀ, ਸਾਡੇ ਤੋਂ ਬਹੁਤ ਵੱਡੇ ਕਹਾਉਂਦੇ ਨੇ, ਹੈ ਨਾ, ਅਤੇ ਜਿਹਦੇ ਕੋਲ 20-50 acres ਹੈ ਉਹਦੇ ਕਾਲਰ ਤੋਂ ਪਤਾ ਲੱਗ ਜਾਂਦਾ, ਉਹਦੇ ਕੱਪੜੇ ਤੋਂ ਪਹਿਲਾਂ ਇਹ ਵਿਚਾਰਾ ਤੁਰਿਆ ਆਉਂਦਾ, ਗਰੀਬੀ ਦਾ ਮਾਰਿਆ ਹੋਇਆ ਕਿਸਾਨ ਹੈਗਾ, ਹੈ ਨਾ। ਅਤੇ 2-5% ਜਿੰਨੀ ਪਾਪੂਲੇਸ਼ਨ ਹੈ ਉਹਦੇ ਵਿੱਚ ਵੀ ਛੋਟੀ ਕਿਸਾਨੀ ਜਿਹੜੀ ਉਹਦੀ ਹਾਲਤ ਬਹੁਤ ਮਾੜੀ ਹੈਗੀ। ਮੋਰ ਓਵਰ ਜਿਹੜਾ ਕਿਹਾ ਜਾ ਰਿਹਾ ਕਿ US ਮਾਡਲ ਹੈ, US ਮਾਡਲ ਕੈਪੀਟਲਿਸਟ ਕੰਟਰੀ ਹੈ, ਤੇ ਇਹਨਾਂ ਨੇ ਆਪਦੇ ਇੰਡਸਟਰੀਅਲ ਸੈਕਟਰ ਨੂੰ, ਸਰਵਿਸ ਸੈਕਟਰ ਨੂੰ ਤੇ ਇੰਟਰਨੈਸ਼ਨਲ ਟ੍ਰੇਡ ਨੂੰ ਇੰਨਾ ਡਿਵੈਲਪ ਕੀਤਾ ਹੋਇਆ ਕਿ ਜਿਹੜੀ ਇੱਥੇ ਪਾਪੂਲੇਸ਼ਨ ਹੈ ਇਹ ਉਹਨੂੰ ਵੱਡੀਆਂ ਸਬਸਿਡੀ, ਫਾਰਮ ਪਾਪੂਲੇਸ਼ਨ ਨੂੰ ਵੱਡੀਆਂ ਸਬਸਿਡੀ ਦੇ ਕੇ ਰਿਲੀਫ ਦੇ ਰਹੇ ਨੇ। ਪਰ ਸਾਡੇ ਦੇਸ਼ 'ਚ ਤਾਂ 50% ਪਾਪੂਲੇਸ਼ਨ ਐਗਰੀਕਲਚਰ 'ਤੇ ਡਿਪੈਂਡੈਂਟ ਹੈ, ਸਾਡੇ ਕੋਲ
ਇੰਡਸਟਰੀਅਲ ਇੰਪਲੋਇਮੈਂਟ ਗਰੋਥ ਰੇਟ ਬਹੁਤ ਲੰਬੇ ਟਾਈਮ ਤੋਂ ਨੈਗੇਟਿਵ ਹੈ, ਕੁਝ ਸੈਕਟਰ ਸਬ ਸੈਕਟਰ 'ਚ ਨੈਗੇਟਿਵ ਹੈ, ਸਰਵਿਸ ਸੈਕਟਰ 'ਚ ਸਾਡੀ ਇੰਪਲਾਈਬਿਲਟੀ ਹੋਣੀ ਤੇ ਉੱਥੇ ਵੀ ਘੱਟ ਹੈਗਾ। ਅਸੀਂ ਇਹ 50% ਪਾਪੂਲੇਸ਼ਨ ਨੂੰ ਇੱਥੋਂ ਉਜਾੜ ਕੇ ਲੈ ਕੇ ਕਿੱਥੇ ਜਾਵਾਂਗੇ? ਇਸ ਲਈ USA ਵਾਲਾ ਜਿਹੜਾ ਮਾਡਲ ਹੈ ਉਹ ਅਸੀਂ ਜੇ ਇੱਥੇ ਲਾਗੂ ਕਰਾਂਗੇ ਤਾਂ ਸਾਡੇ ਉਹਦੇ ਇਕਨੋਮਿਕ ਪੋਲੀਟੀਕਲ ਸੋਸ਼ੋ ਕਲਚਰਲ ਪਤਾ ਨਹੀਂ ਹੋਰ ਕਿਹੜੇ ਕਿਹੜੇ ਵਿਗਾੜ ਹੋਣਗੇ ਜਿਹੜੇ ਸਾਡੇ ਲਈ ਅਕਹਿ ਅਤੇ ਅਸਹਿ ਹੋਣਗੇ। ਜੀ ਜੀ ਜੀ, ਥੈਂਕ ਯੂ ਡਾਕਟਰ ਸਾਹਿਬ। ਇੱਥੇ ਇੱਕ ਹੋਰ ਛੋਟੀ ਬ੍ਰੇਕ ਲਈ ਰੁਕਦੇ ਹਾਂ, ਤੁਸੀਂ ਸਾਡੇ ਨਾਲ ਬਿਲਕੁਲ ਇਸ ਤਰ੍ਹਾਂ ਬਣੇ ਰਹੋ। ਡਾਕਟਰ ਗਿਆਨ ਸਿੰਘ ਜੀ ਨਾਲ ਗੱਲ ਹੋ ਰਹੀ ਹੈ। ਵਿਊਅਰਸ, ਤੁਹਾਡੇ ਤੋਂ ਵੀ ਆਪਾਂ ਸੁਣਨਾ ਚਾਹੁੰਦੇ, ਤੁਹਾਡੇ ਸਵਾਲ ਤੁਸੀਂ ਰੱਖ ਸਕਦੇ ਹੋ। ਪ੍ਰੋਗਰਾਮ ਲਾਈਵ ਤੁਹਾਡੇ ਨਾਲ ਪੇਸ਼ ਕਰ ਰਹੇ ਹਾਂ, ਪੇਸ਼ ਕਰਦੇ ਰਹਾਂਗੇ ਬ੍ਰੇਕ ਤੋਂ ਬਾਅਦ। ਬ੍ਰੇਕ ਤੋਂ ਬਾਅਦ ਇੱਕ ਵਾਰੀ ਫਿਰ ਸਾਰਿਆਂ ਦਾ ਸਵਾਗਤ, ਤੁਸੀਂ ਵੇਖ ਰਹੇ ਹੋ ਲਾਈਵ। ਅੱਜ ਦਾ ਮੁੱਦਾ ਤੁਹਾਡੇ ਨਾਲ ਜੁੜੇ ਹਨ, ਗੱਲ ਹੋ ਰਹੀ ਹੈ ਜੋ ਲੇਟੈਸਟ ਮੀਟਿੰਗ ਹੋਈ ਹੈ ਐਗਰੀਕਲਚਰ ਮਿਨਿਸਟਰ ਨਰਿੰਦਰ ਸਿੰਘ ਤੋਮਰ, ਵੱਖ ਵੱਖ ਹੋਰ ਗਵਰਨਮੈਂਟ ਮਿਨਿਸਟਰਸ ਅਤੇ ਕਿਸਾਨ ਯੂਨੀਅਨ ਲੀਡਰਸ ਦੇ ਨਾਲ ਮੰਡੇ ਦੀ ਨੈਕਸਟ ਮੀਟਿੰਗ ਰੱਖੀ ਗਈ ਹੈ। ਲੱਗਦਾ ਕਿ ਸਹੀ ਪਾਸੇ ਫਾਈਨਲੀ ਇਹ ਚੀਜ਼ ਮੂਵ ਹੋ ਰਹੀ ਹੈ, ਬਟ ਹੁਣ ਸਾਨੂੰ ਕੀ ਐਕਸਪੈਕਟ ਕਰਨਾ ਚਾਹੀਦਾ? ਮੈਂ ਤੁਹਾਨੂੰ ਦੱਸਾਂ, ਦਿੱਲੀ ਤੋਂ ਤੁਹਾਡੇ ਨਾਲ ਜੁੜੇ ਹਨ, ਇੱਥੇ ਗਰਾਊਂਡ 'ਤੇ ਸਿਰਫ ਇੱਕ ਹੀ ਕੁਐਸਚਨ ਹੈਗਾ ਕਿ ਕਦੋਂ ਇਹ ਚੀਜ਼ ਰਿਜ਼ੋਲਵ ਹੋਏਗੀ? ਇੱਥੇ ਕਿਸੇ ਨੂੰ ਫਿਕਰ ਨਹੀਂ ਹੈ ਕਿ ਅਗਰ ਸਾਨੂੰ 6 ਮਹੀਨੇ ਸਾਲ ਵੀ ਵੇਟ ਕਰਨਾ ਪਏ, ਆਪਾਂ ਆਰਾਮ ਨਾਲ ਵੇਟ ਕਰਾਂਗੇ? ਸਾਡੇ ਕੋਲ ਸਾਰੀ ਸਹੂਲਤਾਂ ਹੈਗੀਆਂ, ਸਾਡੇ ਕੋਲ ਰਾਸ਼ਨ ਹੈ ਅਤੇ ਸਾਡੇ ਕੋਲ ਸਪੋਰਟ ਹੈ, ਬਟ ਸਾਨੂੰ ਪਤਾ ਕਿ ਉਹ ਚੀਜ਼ ਇੰਨੇ ਲੰਬੇ ਸਮੇਂ ਤੱਕ ਨਹੀਂ ਚੱਲਣੀ ਚਾਹੀਦੀ ਕਿ ਸਰਕਾਰ ਨੂੰ ਇਨ ਬਿੱਲਸ ਨੂੰ ਰਿਪੀਲ ਕਰਨ ਦੀ ਛੇਤੀ ਤੋਂ ਛੇਤੀ ਮੂਵਮੈਂਟ ਕਰਨੀ ਚਾਹੀਦੀ ਹੈ। ਬਟ ਕਿਸ ਤਰ੍ਹਾਂ ਇਹ ਚੀਜ਼ ਪਲੇ ਆਊਟ ਹੋਏਗੀ, ਇਸ ਚੀਜ਼ ਸਾਡੇ ਨਾਲ ਡਿਸਕਸ਼ਨ ਕਰਨ ਲਈ ਸਾਨੂੰ ਜੁਆਇਨ ਕਰੇ ਡਾਕਟਰ ਗਿਆਨ ਸਿੰਘ ਜੀ, ਫੋਰਮਰ ਪ੍ਰੋਫੈਸਰ ਆਫ ਇਕਨੋਮਿਕਸ, ਪੰਜਾਬੀ ਯੂਨੀਵਰਸਿਟੀ ਪਟਿਆਲਾ। ਪ੍ਰੋਫੈਸਰ ਡਾਕਟਰ ਗਿਆਨ ਸਿੰਘ ਜੀ, ਤੁਹਾਡਾ ਇੱਕ ਵਾਰੀ ਫਿਰ ਪ੍ਰੋਗਰਾਮ ਦੇ ਵਿੱਚ ਸਵਾਗਤ। ਡਾਕਟਰ ਸਾਹਿਬ, ਮੇਰੇ ਕੋਲ ਤੁਹਾਡੇ ਲਈ ਬਹੁਤ ਕੁਐਸਚਨਸ ਹਨ, ਬਟ ਲੱਗਦਾ ਕਾਲਰਸ ਤੁਹਾਡੇ ਨਾਲ ਬੇਸਬਰੀ ਨਾਲ ਗੱਲ ਕਰਨਾ ਚਾਹੁੰਦੇ, ਤਾਂ ਪਹਿਲੇ ਉਹਨਾਂ ਤੋਂ ਸੁਣ ਲੈਂਦੇ ਹਾਂ। ਸਤਿ ਸ਼੍ਰੀ ਅਕਾਲ, ਤੁਸੀਂ ਆਉਣੇ ਰਹੋ। ਹਾਂਜੀ, ਸਤਿ ਸ਼੍ਰੀ ਅਕਾਲ ਅਸ਼ਮੀਤਾ ਜੀ, ਸਤਿ ਸ਼੍ਰੀ ਅਕਾਲ ਡਾਕਟਰ ਗਿਆਨ ਸਿੰਘ ਜੀ, ਵਿਊਅਰਸ ਨੂੰ ਵੀ ਸਤਿ ਸ਼੍ਰੀ ਅਕਾਲ। ਦੱਸੋ ਜੀ। ਹਾਂਜੀ ਹਾਂਜੀ ਹਾਂਜੀ, ਤੁਸੀਂ ਲਾਈਵ ਆਉਣੇ ਰਹੋ, ਦੱਸੋ। ਹਾਂਜੀ, ਮੈਂ ਹਰਦੇਵ ਸਿੰਘ ਬੋਲ ਰਿਹਾ ਨਿਊਯਾਰਕ ਤੋਂ। ਡਾਕਟਰ ਸਾਹਿਬ ਨੂੰ ਇੱਕ ਸਵਾਲ ਆ, ਡਾਕਟਰ ਸਾਹਿਬ ਜਿਹੜਾ ਇਹਨਾਂ ਨੇ ਬਿੱਲ 3 ਪਾਸ ਕਰਤੇ, ਉਹਦੇ ਤੋਂ ਬਾਅਦ ਜਿਹੜਾ ਪਰਾਲੀ ਵਾਲਾ ਬਿੱਲ ਤੇ ਇਲੈਕਟ੍ਰੀਕਲ ਦਾ ਬਿੱਲ ਜਿਹੜਾ ਹੈ, ਇਹ ਬਾਅਦ ਚ ਆਰਡੀਨੈਂਸ ਇਹਨਾਂ ਜਾਰੀ ਕੀਤਾ? ਜੇ ਬਾਅਦ ਵਿੱਚ ਕੀਤਾ ਤੇ ਅੱਜ ਮੈਂ ਦੇਖ ਪ੍ਰੋਗਰਾਮ ਦੇਖ ਰਿਹਾ ਸੀ ਜਸ ਪੰਜਾਬੀ ਦਾ, ਇਸ ਤੋਂ ਪਹਿਲਾਂ ਆਉਂਦਾ ਟੂ ਦੀ ਪੁਆਇੰਟ, ਉਹਦੇ ਚ ਗੈਸਟ ਕਹਿ ਰਹੇ ਸੀਗੇ ਕਿ ਇਹ ਜਿਹੜੇ ਬਿੱਲ ਇਹਨਾਂ ਨੇ ਬਾਅਦ ਚ ਦੋ ਆਰਡੀਨੈਂਸ ਜਾਰੀ ਕੀਤੇ ਨੇ, ਇਹਨਾਂ ਦੇਖਿਆ ਸਰਕਾਰ ਨੇ ਕਿ ਜੇ ਰੌਲਾ ਪਊਗਾ ਤੇ ਇਹਨਾਂ ਨੂੰ ਵਾਪਸ ਕਰ ਲਾਂਗੇ ਤੇ ਬਾਕੀਆਂ ਨੂੰ ਦੇਖੀ ਜਾਊਗਾ, ਕਿਸਾਨਾਂ ਨੂੰ ਇਹਨੇ ਨਾਲੀ ਵਰਚਾ ਦਾਂਗੇ। ਹੁਣ ਗਵਰਨਮੈਂਟ ਵਾਸਤੇ ਇੱਕ ਸਿਰਫ ਬੱਚਿਆਂ ਦੀ ਖੇਡ ਬਣੀ ਹੋਈ ਹੈ, ਜਦੋਂ ਕਿ ਲੱਖਾਂ ਲੋਕ ਜਿਹੜੇ ਨੇ ਖੁੱਲੀ ਛੱਤ ਦੇ ਥੱਲੇ ਇੰਨੀ ਠੰਡ ਵਿੱਚ ਬੈਠੇ ਹੋਏ ਨੇ, ਤੇ ਸਰਕਾਰ ਜਿਹੜੀ ਆ ਦੇਖ ਵੀ ਚੁੱਕੀ ਆ ਕਿਸਾਨਾਂ ਦਾ ਜਜ਼ਬਾ, ਉਹਨਾਂ ਦੀ ਸਵੈਰਿਟੀ ਮੰਗਾਂ ਦੀ ਦੇਖ ਵੀ ਚੁੱਕੀ ਆ, ਫਿਰ ਵੀ ਸਰਕਾਰ ਅਜੇ ਕਿਸੇ ਗੱਲ 'ਤੇ ਨਹੀਂ ਆ ਰਹੀ। ਥੋੜ੍ਹੀ ਜਿਹਾ ਇਹ ਕਲੀਅਰ ਕਰੋ ਕਿ ਇਹ ਜਿਹੜੇ ਦੋ ਬਿੱਲ ਇਹ ਆਰਡੀਨੈਂਸ ਨੇ, ਇਹ ਬਾਅਦ 'ਚ ਜਾਰੀ ਕੀਤੇ ਕਿ ਇਹ ਗੱਲ 'ਚ ਉਲਝਾ ਕੇ ਸਮਾਂ ਕੱਢਦੇ ਜਾਵਾਂਗੇ? ਇਹ ਤਾਂ ਅੱਜ ਮੰਨ ਗਈ ਸਰਕਾਰ, ਇਹ ਤੇ ਕੈਂਸਲ ਕਰ ਦਾਂਗੇ ਤੇ ਬਾਕੀਆਂ ਨੂੰ ਅਜੇ ਹੋਰ ਸਮਾਂ ਲੱਗੂਗਾ। ਨੋਬਡੀ ਨੋਜ਼ ਵੇਅਰ ਦਾ ਐਂਡ ਇਜ਼। ਜੀ, ਥੈਂਕ ਯੂ, ਦੈਟਸ ਮਾਈ ਕੁਐਸਚਨ। ਥੈਂਕ ਯੂ ਸੋ ਮਚ ਤੁਹਾਡੇ ਕੁਐਸਚਨ ਲਈ ਡਾਕਟਰ ਸਾਹਿਬ। ਤੇ ਦੇਖੋ, ਇਹਦੇ ਵਿੱਚ ਗੱਲ ਇਹ ਹੈ ਕਿ ਜਿਹੜਾ ਆਰਡੀਨੈਂਸ ਹੈ ਇਹ ਤਾਂ ਜਾਰੀ ਹੋਇਆ ਹੈ ਪੋਲੂਸ਼ਨ ਵਾਲਾ, ਸੁਪਰੀਮ ਕੋਰਟ ਦੇ ਵਿੱਚ ਜਿਹੜਾ ਕੇਸ ਚੱਲਦਾ ਸੀ ਉਹਦੇ ਲਈ, ਤੇ ਜਿਹੜਾ ਬਿੱਲ ਹੈ ਬਿੱਲ ਬਣ ਗਿਆ, ਪਾਰਲੀਮੈਂਟ 'ਚ ਪੇਸ਼ ਨਹੀਂ ਹੋਇਆ ਹੈਗਾ, ਹੈ ਇਹ ਦੋਨੇ ਬਾਅਦ ਦੇ। ਜਿਹੜੀ ਗੱਲ ਤੁਹਾਡੇ ਬਿਊਰ ਨੇ ਕਹੀ ਹੈ ਉਹ 'ਚ ਇਹ ਗੱਲ ਹੈ ਕਿ ਜਿਹੜੇ ਸਾਡੇ ਪੋਲੀਟੀਕਲ ਗਿਣਤੀਆਂ ਜਾਂ ਟਿਕੜਮ ਹੈ, ਇਹ 'ਚ ਬਹੁਤ ਕੁਛ ਹੁੰਦਾ, ਪਰ ਮੈਂ ਤਾਂ ਇਹ ਮੰਨਦਾ ਕਿ ਅੱਜ ਵੱਡੇ ਪੱਧਰ 'ਤੇ ਹਮਲਾ ਐਗਰੀਕਲਚਰ ਸੈਕਟਰ 'ਤੇ ਕਬਜ਼ਾ ਕਰਨ ਲਈ, ਪਰ ਇਹ ਤਾਂ 1991 ਤੋਂ ਚੱਲਿਆ ਹੋਇਆ ਪ੍ਰੋਸੈਸ ਹੈ, ਨਿਊ ਇਕਨੋਮਿਕ ਪਾਲਿਸੀ ਹੈ ਜਿਹਨੂੰ LPG ਮਾਡਲ ਕਹਿੰਦੇ ਹੈ। ਜਦ ਥੋੜ੍ਹੀ ਗਤੀ ਨਾਲ ਚੱਲਿਆ ਸੀ, ਹੁਣ ਬਹੁਤ ਤੇਜ਼ੀ ਨਾਲ ਇੱਕਦਮ ਕੋਵਿਡ ਦਾ ਫਾਇਦਾ ਲੈਂਦੇ ਹੋਏ ਲਾਗੂ ਕੀਤੇ, ਉਹਨੂੰ ਲਾਗੂ ਕਰਨ ਦਾ ਕੋਸ਼ਿਸ਼ ਕੀਤੀ ਸੀ। ਪਰ ਇੱਕ ਗੱਲ ਜਿਹੜੀ ਬੇਟਾ ਤੁਸੀਂ ਕਿਹਾ ਵੀ ਇੱਥੇ ਸਾਰੀਆਂ ਸਹੂਲਤਾਂ ਨਾਲ ਬੈਠੇ, ਨਹੀਂ, ਉਹ ਡਿਟਰਮੀਨੇਸ਼ਨ ਨਾਲ ਬੈਠੇ ਨੇ। ਸਹੂਲਤਾਂ ਨਹੀਂ ਹੈਗੀਆਂ, ਘਰ ਤੋਂ ਬਾਹਰ ਆ ਕੇ ਟਰਾਲੀਆਂ 'ਚ ਪੈਣਾ ਸੌਖਾ ਨਹੀਂ ਹੈਗਾ, ਉਹਨਾਂ ਕੋਲ ਡਿਟਰਮੀਨੇਸ਼ਨ ਹੈਗੀ ਤੇ ਉਹਨਾਂ ਕੋਲ ਆਪਦਾ ਇੰਤਜ਼ਾਮ ਹੈਗਾ, ਤੇ ਬਾਕੀ ਇਹ ਹਰੇਕ ਕਿਰਤੀ ਵਰਗ ਦੀ ਉਹਨਾਂ ਨੂੰ ਸਪੋਰਟ ਹੈਗੀ। ਉਹ 'ਚ ਔਰਤਾਂ ਵੀ ਨੇ, ਉਹ 'ਚ ਖੇਤ ਮਜ਼ਦੂਰ ਵੀ ਨੇ, ਉਹ 'ਚ ਸਾਡੇ ਨੌਜਵਾਨ ਬੱਚੇ ਵੀ ਹੈ ਜਿਹਨਾਂ ਨੂੰ ਅਸੀਂ ਮਿਹਨੇ ਮਾਰਦੇ ਸੀ, ਸਾਰੇ ਮੋਢੇ ਨਾਲ ਮੋਢਾ ਲਾ ਕੇ ਅੱਗੇ ਚੱਲ ਰਹੇ ਨੇ, ਉਹ ਜਿਹੜੀ ਸਪਿਰਿਟ ਹੈ ਉਹ ਚੜ੍ਹਦੀ ਕਲਾ ਵਾਲੀ ਹੈਗੀ, ਸੋ ਕੰਮ ਠੀਕ ਪਾਸੇ ਨੂੰ ਚੱਲ ਰਿਹਾ ਹੈਗਾ। ਜੀ ਜੀ ਜੀ, ਸਤਿ ਸ਼੍ਰੀ ਅਕਾਲ, ਤੁਸੀਂ ਆਉਣੇ ਰਹੋ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਦੱਸੋ।
हां जी बस सारी जेड़ी अपनी दिल्ली दे विच सारी संगत नू हाथ जोड़ के सत श्री अकाल। ते मेरा सवाल यही हैगा, सवाल ही समझ लो कि जे हुण इह जदों बिल पास कर दिंदे आ, क्योंकि इह कानून जिहड़ा हैगा कहिंदे आ कि सेंटर दे अंदर तां आंदा ही नहीं गा, जदों पंजाब दे अंदर आंदा है, पंजाब साडे नेड़े भी आ, साडियां स्टेटां नू पावर होवे, ते जिहड़े मतलब अपने मूहरे लगे होंदे है कि जिन्नियां भी यूनियन आ पंजाब तों अपने जिहड़े है कि आ जिहड़े भी मुद्दे होंदे आ ओह मुख मंत्री तों करवाउण, क्योंकि जाणा भी सौखा है। ते मेन गल तां इह हुण वड्डे बिल्लां दी आ, ते बाकी सारा स्टेट वाइड होणा चाहीदा। मेरा तां मतलब सवाल नहीं, मेरे अपने आप चो मैनू मतलब ये लगता कि यह होना चाहिए सानू सेंटर दे उत्ते ज्यादा निर्भर, जे आप कहीए वह तो कुछ ना कुछ उन्होंने काम है बाहरली मतलब जेड़ा कुछ करना है अंदर भी करना है, पर स्टेट दे काम जेड़े है ना वह मुख्यमंत्री दे अंदर आने चाहिए आ, मतलब इन्ना की मेरा है का। जी जी, थैंक यू सो मच, सत श्री अकाल डॉक्टर साहब। व्यूअर ने स्टेट की गल की, यू नो सानू इत्थे ए भी सुनन नू मिल रहा है जो इन बिल्स की सपोर्ट विच कुछ आवाज़ा उठ रही हैं, वो ये कह रही कि देखो ये तो बिल पंजाब हरियाणा की मोस्टली प्रॉब्लम हैं कि इंडिया दे विच होर वख वख स्टेट्स दे विच इहदा इन्ना असर नहीं हो रहा। But once again, on the ground, जो इत्थे पहुँचे हुए हैं इन बिल्स दे विरोध दे विच प्रोटेस्टर्स बैठे हुए, तुसी बिल्कुल सही गई गल कही, उन्हां दे कोल सहूलता नहीं हैगी, उन्हां दे कोल चढ़दी कला दा स्पिरिट है, बहुत औखे कंडीशनस दे विच ओह इत्थे बैठे हुए हैं, बट बैठे हुए हैं इस माइंड सैट दे नाल कि जिन्नी मर्जी सानू वेट करनी पे आपां करांगे। एंड उस गिनती दे विच हर एक तुसी कह लो हर एक स्टेट तां नहीं मैं कहांगी, बट पंजाब हरियाणा तों छड़ के स्टेट दे स्टेट्स तो भी लोकी पहुंचे, राजस्थान हो गया, मध्य प्रदेश, गुजरात, सो ये किसान क्यों इन वख-वख स्टेट्स तो पहुंचे अगर ये सिर्फ पंजाब हरियाणा दा मुद्दा है? नहीं बेटा, ये तो झूठा प्रोपेगेंडा है कि पंजाब हरियाणा दा मुद्दा है। ये इसलिए तो है कि ये संघर्ष पंजाब तो शुरू होया, पंजाब दे किसानां दी पंजाब दे लोकां दी वड्डी देन है इस संघर्ष नूं, पर ये हुण कल्ले पंजाब दे किसानां दा संघर्ष नहीं, लगभग सारे देश के किसानों का संघर्ष है, वक्-वक् थावां ते हो रहा है, फिर कला किसानों का संघर्ष नहीं, यह तो जन समूह का संघर्ष बन गया। जिहड़ा हैगा जिधर नूं सेध जा रही है वह तो बहुत बड़ा संघर्ष हैगा, हिस्टोरिकली दुनिया च कदे भी किसानों का इस तरह का संघर्ष नहीं होया, भारत के इतिहास च भी इस तरह का संघर्ष नहीं होया, यह तो मरिया पिया च जान पाउण वाला संघर्ष हैगा। सो जिहड़ा कुछ भैन उन्हां ने पुछा सी सवाल जां उहदी ऑब्जरवेशन सी, वह है संघी ढांचे का गल। ਜਦੋਂ ਸਾਡਾ ਕਨਸਟੀਟਿਊਸ਼ਨ ਬਣਿਆ ਸੀ ਉਹ ਸੰਘੀ ਢਾਂਚਾ ਫੈਡਰਲ ਸੈਟਅਪ ਬਹੁਤ ਜ਼ਿਆਦਾ ਤਰੀਕੇ ਨਾਲ ਡਿਫਾਈਨ ਕੀਤਾ ਗਿਆ ਸੀ, ਪਰ ਬਾਅਦ ਦੇ ਵਿੱਚ ਉਹਦੇ ਸੁਧਾਰ ਬਣਨ ਤੋਂ ਬਾਅਦ ਜਿਹੜੀ ਉਸ ਮੌਕੇ ਸਰਕਾਰ ਸੀ ਉਸ ਤੋਂ ਲੈ ਕੇ ਅੱਜ ਤੱਕ ਸੰਘੀ ਢਾਂਚੇ ਸੰਘੀ ਘੁੱਟੀ ਆਉਂਦੀ ਰਹੀ ਹੈ। ਜਿਹੜਾ ਕੁਛ ਇਹਨਾਂ ਨੇ ਕਿਹਾ ਭੈਣ ਉਹਨਾਂ ਨੇ ਉਹ 'ਚ ਇਹ ਹੈ ਕਿ ਮੁੱਖ ਮੰਤਰੀ ਦਾ ਨਹੀਂ, ਸੂਬਾ ਸਰਕਾਰਾਂ ਦੇ ਅਧਿਕਾਰ ਹੋਣ, ਜੇ ਅਸੀਂ ਇੱਕ ਬੰਦੇ ਨੂੰ ਅਧਿਕਾਰ ਦੇਵਾਂਗੇ ਉਹ ਕਦੇ ਵੀ ਲੋਕਾਂ ਦਾ ਗਲ ਘੁੱਟ ਸਕਦਾ ਹੈ, ਜਿਹੜਾ ਕਦੇ ਨਹੀਂ ਹੋਣਾ ਚਾਹੀਦਾ। ਹਾਂ, ਜਿਹੜੇ ਸੂਬਿਆਂ ਦੇ ਅਧਿਕਾਰ ਨੇ ਉਹ ਸੂਬਿਆਂ ਕੋਲ ਠੀਕ ਫੈਡਰਲ ਸੈਟਅਪ ਹੋਏ, ਸੂਬੇ ਆਪ ਡਿਵੈਲਪ ਕਰਨ, ਉਹਦੀ ਡਿਵੈਲਪਮੈਂਟ ਚੋਂ ਦੇਸ਼ ਦੀ ਡਿਵੈਲਪਮੈਂਟ ਆ। जी जी, थैंक यू डॉक्टर साहब। कॉलर्स काफ़ी सारे साढ़े नाल जुड़ चुके हैं, गल इस तरह जारी रहेगी। कॉलर्स तुसी प्लीज़ होल्ड रखो, तुहाडी कॉल जरूर चुकांगे। इत्थे एक छोटी जी ब्रेक लई रुक रहे हैं, प्रोग्राम इस तरह जारी रहेगा ब्रेक तो उस पार। स्वागत, तुसी वेख रहे हो प्रोग्राम अज दा मुद्दा, तुहाडे नाल जुड़े हां दिल्ली तो। मैं सारिआं दसणा चाहुंदी हां इत्थे टैक्नीकल साडा सैटअप टैंपरेरी बनिया होया है, फील्ड तो तुहाडे नाल रिपोर्टिंग पहुँचा रहे हैं, प्रोग्राम लाइव भी तुहाडे नाल पहुँचा रहे हैं। साढ़े नाल एक्सपर्ट डॉक्टर ज्ञान सिंह, फॉर्मर प्रोफेसर ऑफ इकोनॉमिक्स, पंजाबी यूनिवर्सिटी पटियाला जुड़े हैं। डॉक्टर साहब एक बार फिर प्रोग्राम के स्वागत। डॉक्टर साहब कॉलर्स तुहाडे नाल वख वख सवाल पूछना चाहते हैं तो सुन लेंगे। सत श्री अकाल, तुसी ऑन एयर हो। हेलो, सत श्री अकाल जी, मैं मलकीत सिंह हेर बोल रहा न्यू जर्सी तो। जी दसो सर, तुसी लाइव हो, तुहाडा की क्वेश्चन है? मैं डॉक्टर साहब तो यही पूछना है कि मतलब ये बहुत देर तो किसानों की जी जदोजहद चल रही है ਉਹਨਾਂ ਨੂੰ ਸਪੋਰਟ ਵੀ ਬੜੀ ਹੈ, ਤੇ ਪਰ ਇਹਨਾਂ ਦਾ ਆਪਣਾ ਵਿਊ ਕਿਸ ਤਰ੍ਹਾਂ, ਕਿਤੇ ਗਵਰਨਮੈਂਟ ਜ਼ਿਆਦਤੀ ਤਾਂ ਨਹੀਂ ਕਰੇਗੀ ਇਸ ਤਰ੍ਹਾਂ ਕਰਕੇ ਵੀ ਹੁਣ
दो चीजा इन्हों मान लिया हूं ज्यादा जितने इस तरह है या कोई नुकसान वाली गल तो नहीं होगी कि चेर हो चलेगी जी। थैंक यू डॉक्टर साहब। मैं इस गल का जवाब दिना पर मैं ये सेगमेंट तो बाद फिर परमिशन लूंगा। मैं तुम्हें पहला दस्या थी मेरा ऑलरेडी शेड्यूल्ड प्रोग्राम। नो प्रॉब्लम सर, आई नो तुम्हारे टाइम पे बहुत डिमांड्स हैं थोड़ा जड़ा हैगा है ना जी। ए जेड़ा कुछ वीर ने पूछा मनकीत सिंह उन्होंने ए जिस तरह साडे किसान संघर्ष नु चला रहे डेमोक्रेटिक दे पीसफुल वे च जिन्नी सपोर्ट आले वाले हरेक वर्ग की मिल रही है ओह च मैनूं ज्यादती हुंदी नजर नहीं लगदी क्योंकि राज लोकां लई हुंदा लोक राज लई नहीं हुंदे सरकारां लोकां लई हुंदे लोक सरकारां लई नहीं हुंदे हैगे कानून भी लोकां लई हुंदे आ लोक कानूनां लई नहीं हुंदे हैगे इसलिए जातीकरण दी पॉसिबिलिटीज मैनूं बहुत घट दिखाई दिंदियां ने ते एक नैशनल इंटरनैशनल लैवल ते इस संघर्ष की इन्नी प्रशंसा हो रही है इत्थों तक कि यूनाइटेड नेशन दे चीफ ने कहता कि इहदा इहनां दा हक हैगा सो उहदियां संभावना मैनूं घट लगदियां इहदे समस्या जिस हिसाब नाल हुण चलदी है हल होण वाले पासे नूं नजर आउंदी है कि चलूगी। हेलो हां जी सत श्री अकाल तुसीं ऑन एयर हो डॉक्टर साहब तुहानूं सुन सकदे की तुहाडा सवाल है। हां जी सत श्री अकाल जी मैं कैलिफोर्निया तो बोलदा हरदीप सिंह जी। मेरा सवाल जिवें डॉक्टर साहब हुणी कह रहे सी भई इह लोकां दी सरकार लोकां लई चुणी होई आ पर केड़ी गोच फसी हुई आ इन्ने लोग लखां लोग उहदे आले दुआले दिल्ली दे बैठे आ ते इहनूं दिसदा नहीं उत्थे सरकार दे तां मुंड बैठे आ और सिद्धियां साधियां गल्लां आ ਇਹ ਪਿੰਡਾਂ ਨੂੰ ਉਜਾੜ ਕੇ ਸ਼ਹਿਰਾਂ ਵੱਲ ਜਾ ਰਹੇ ਆ ਉਹ ਮੁਹੰਮਦ ਤੁਗਲਕ ਵਾਂਗ ਭਾਈ ਇੱਥੋਂ ਦਿੱਲੀ ਤੋਂ ਚੱਲ ਕੇ ਦੱਖਣ ਨੂੰ ਚੱਲੋ ਜੀ ਰਾਜ ਵੀ ਹਨੇਰੀ ਆ ਗਈ ਤਾਂ ਫਿਰ ਪਿੱਛੇ ਮੁੜ ਕੇ ਆਇਓ ਤਾਂ ਰਾਜ ਵੀ ਜਾਂਦਾ ਰਿਹਾ ਇਹ ਕੰਮ ਇਹਨਾਂ ਦਾ ਆ ਸਾਡਾ ਦੇਸ਼ ਪਿੰਡਾਂ ਦਾ ਦੇਸ਼ ਆ ਪਿੰਡ ਨੂੰ ਸਵਾਵਲੰਬੀ ਬਣਾਉਣਾ ਚਾਹੀਦਾ ਪਿੰਡ ਨੂੰ ਪਿੰਡ ਦਾ ਯੂਨਿਟ ਹੋਣਾ ਚਾਹੀਦਾ ਨਾ ਕਿ ਸ਼ਹਿਰਾਂ ਵੱਲ ਨੂੰ ਸ਼ਹਿਰਾਂ 'ਚ ਤਾਂ ਅੱਗੇ ਨੇਰਗਰਦੀ ਪਈ ਹੋਈ ਉੱਥੇ ਸਾਰੇ ਇੰਨੀ ਹੈਗੀ ਕਿਸੇ ਚੀਜ਼ ਦੀ ਹਫੜ ਦਫੜੀ ਹੋਈ ਆ ਇਹਨਾਂ ਲੋਕਾਂ ਨੂੰ ਉੱਥੇ ਕਿੱਦਾਂ ਐਡਜਸਟ ਕਰਨਗੇ ਜੀ। ਥੈਂਕ ਯੂ ਡਾਕਟਰ ਸਾਹਿਬ। ਦੇਖੋ ਮੈਂ ਇਹਨਾਂ ਨਾਲ ਬਿਲਕੁਲ ਸਹਿਮਤ ਹਾਂ। ਮੈਂ ਪਹਿਲਾਂ ਵੀ ਇਹ ਗੱਲ ਕਹਿ ਚੁੱਕਿਆ ਹਾਂ ਕਿ ਸ਼ਹਿਰਾਂ 'ਚ ਇੰਡਸਟਰੀਅਲ ਸੈਕਟਰ ਹੈ, ਸਰਵਿਸ ਸੈਕਟਰ ਹੈ, ਉੱਥੇ ਇੰਪਲਾਇਮੈਂਟ ਦੀ ਪੋਸੀਬਿਲਿਟੀ ਤਾਂ ਆਲਰੇਡੀ ਹੈ ਹੀ ਨਹੀਂ ਅਤੇ ਮੋਰ ਓਵਰ ਜਿਹੜਾ ਸਾਡਾ ਐਗਰੀਕਲਚਰ ਸੈਕਟਰ ਦਾ ਕੋਈ ਵੀ ਬੰਦਾ ਹੈਗਾ ਉਹਦੀ ਐਜੂਕੇਸ਼ਨ ਦਾ ਲੈਵਲ, ਉਹਦਾ ਕੰਪਿਊਟਰ ਦਾ ਨੌਲੇਜ ਇਸ ਤਰ੍ਹਾਂ ਦਾ ਨਹੀਂ ਕਿ ਉਹਨੂੰ ਸਰਵਿਸ ਸੈਕਟਰ 'ਚ ਵੀ ਜੋਬ ਮਿਲੇ। ਪਹਿਲੀ ਗੱਲ ਤਾਂ ਐਵਨਿਊਜ਼ ਘੱਟ ਹੈ ਅਤੇ ਇਸ ਲਈ ਜੇ ਇੱਥੋਂ ਉਜਾੜਿਆ ਜਾਊਗਾ ਇਹਨਾਂ ਨੂੰ ਉਜਾੜ ਕੇ ਜਿਵੇਂ ਤੁਸੀਂ ਕਹੇ ਤੁਹਾਡੇ ਦੇਸ਼ 'ਚ 5% ਲੋਕ ਡਿਪੈਂਡੈਂਟ ਹੈ ਐਗਰੀਕਲਚਰ 'ਤੇ, ਉਸ ਮੌਕੇ ਇੰਡਸਟਰੀਅਲ ਇੰਪਲਾਇਮੈਂਟ ਸੀ, ਇੰਡਸਟਰੀਅਲ ਸੈਕਟਰ 'ਚ ਉਹਨਾਂ ਨੂੰ ਅਪਲਾਈ ਕੀਤਾ, ਨਾਲ ਸੋਸ਼ਲ ਸਿਕਿਉਰਿਟੀ ਨੈਟਵਰਕ ਵੀ ਇੰਨਾ ਵਧੀਆ ਸੀ ਕਿ ਜੇ ਲੇਅ ਆਫ ਹੁੰਦੀ ਹੈ ਤਾਂ ਵੀ ਕੁਛ ਨਾ ਕੁਛ ਮਿਲਦਾ, ਹੁਣ ਕੋਵਿਡ ਦੀ ਪ੍ਰੋਬਲਮ ਹੈ ਤਾਂ ਵੀ ਕੁਛ ਨਾ ਕੁਛ ਮਿਲ ਰਿਹਾ। ਪਰ ਸਾਡੇ ਦੇਸ਼ 'ਚ ਤਾਂ ਦੋ ਡੰਗ ਦੀ ਰੋਟੀ ਦੇਣ ਲਈ ਕਾਰਪੋਰੇਟ ਸੈਕਟਰ ਭੱਜ ਗਿਆ ਸੀ ਅਤੇ ਸਰਕਾਰ ਨੇ ਵੀ ਜਿਹੜੀ ਮਦਦ ਕੀਤੀ ਹੈ ਉਹ ਨਾਲ ਦੀ ਹੈਗੀ ਅਤੇ ਇਸ ਲਈ ਇਹ ਪਿੰਡਾਂ 'ਚ ਉਜਾੜਾ ਜਿਹੜਾ ਉਹ ਸਾਡਾ ਦੇਸ਼ ਅਫੋਰਡ ਨਹੀਂ ਕਰਦਾ, ਪਿੰਡਾਂ ਨੂੰ ਹੀ ਡਿਵੈਲਪ ਕਰਨਾ ਪਊਗਾ। ਮੈਂ ਇਹਨਾਂ ਨਾਲ ਬਿਲਕੁਲ ਸਹਿਮਤ ਹੈਗਾ ਜੀ। ਸਤਿ ਸ਼੍ਰੀ ਅਕਾਲ ਤੁਸੀਂ ਆਉਂਦੇ ਹੋ। ਪਰ ਕੁਝ ਲੋਕ ਇਹ ਸਮਝਦੇ ਨੇ ਕਿ ਸਰ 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 ਸਤਿ ਸ਼੍ਰੀ ਅਕਾਲ ਤੁਸੀਂ ਆਉਂਦੇ ਹੋ। ਹਾਂਜੀ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਦੱਸੋ। ਹਰਵੰਸ਼ ਸਿੰਘ ਸਰਾਂ ਬੋਲ ਰਿਹਾ। ਸਤਿ ਸ਼੍ਰੀ ਅਕਾਲ ਡਾਕਟਰ ਸਰਾਂ। ਪਹਿਲਾਂ ਤਾਂ ਮੈਂ ਡਾਕਟਰ ਗਿਆਨ ਸਿੰਘ ਦਾ ਬਹੁਤ ਧੰਨਵਾਦ ਕਰਦਾ, ਇਹਦੇ ਬੜੇ ਅੱਛੇ ਵਿਚਾਰ ਨੇ ਸਾਡਾ। ਅਸੀਂ ਕਈ ਸਾਲਾਂ ਤੋਂ ਰੇਡੀਓ ਸ਼ੋਅ ਵੀ ਕਰਦੇ ਆ ਰਹੇ ਹਾਂ ਤੇ ਇਹਨਾਂ ਦੀ ਜਿਹੜੀ ਕੰਟਰੀਬਿਊਸ਼ਨ ਆ ਇਟ ਆਨ ਪੈਰਲਲ ਟੂ ਐਨੀ ਇਕਨੋਮਿਸਟ ਆਈ ਕੈਨ ਸੀ। 2017 'ਚ ਮੈਂ ਬੁੱਕ ਲਿਖੀ ਸੀ ਇੱਕ ਪੰਜਾਬ ਦੇ ਕਿਸਾਨਾਂ 'ਤੇ ਅਤੇ ਉਹ ਅੱਜ ਵੀ ਟਰੂ ਹੈ। ਅਤੇ ਇਸ ਵਕਤ 400 ਤੋਂ ਉੱਪਰ ਇਹ ਆਰਟੀਕਲ ਲਿਖ ਚੁੱਕੇ ਨੇ, ਬਹੁਤ ਕਿਤਾਬਾਂ ਲਿਖੀਆਂ, ਤਾਂ ਬਹੁਤ ਧੰਨਵਾਦ ਆ ਕਿ ਇੰਨੀ ਕੰਟਰੀਬਿਊਸ਼ਨ ਨਾਲ। ਪਰ ਗੱਲ ਇਹ ਅੱਜ ਦਾ ਮੁੱਦਾ ਜਿਹੜਾ ਤੁਸੀਂ ਅੱਜ ਸ਼ੋਅ ਕੀਤਾ ਸੀਗਾ ਟੂ ਦੀ ਪੁਆਇੰਟ, ਪੁੱਛ ਰਹੇ ਸੀ ਵੀ ਇਹ ਜਿਹੜੇ ਅੱਜ ਕੱਲ੍ਹ ਦੇ ਐਕਟਸ ਨੇ 3 ਐਕਟ ਜੀ, ਇਹ ਤੇ ਡਾਕਟਰ ਸਾਹਿਬ ਚਾਹਨਾ ਪਾਉਣ ਤਾਂ ਬਹੁਤ ਵਧੀਆ ਹੋਵੇ ਜੀ। ਸਰ ਤੁਸੀਂ ਲਾਸਟ ਪੋਰਸ਼ਨ ਰਿਪੀਟ ਕਰ ਸਕਦੇ ਹੋ ਆਪਣੇ ਕੁਐਸਚਨ? ਇਹ 3 ਐਕਟਸ ਤੋਂ ਬਾਅਦ ਤੁਸੀਂ ਕਿਹਾ ਕਿ ਆਵਾਜ਼ ਕੱਟ ਗਈ ਸੀ। ਅੱਜ ਇੱਕ ਜਿਹੜੀ ਰਾਤ ਮੀਟਿੰਗ ਹੋਈ ਸੀ ਨਾ ਜੀ, ਉਹ 'ਚ ਪੁੱਛ ਰਹੇ ਸੀਗੇ ਮਿਨਿਸਟਰਸ ਵੀ ਅਸੀਂ ਜਿਹੜੇ ਐਕਟਸ ਨੂੰ ਕਿਸ ਤਰ੍ਹਾਂ ਅੰਡੂ ਕਰੀਏ, ਕਿਸ ਤਰ੍ਹਾਂ ਰਿਪੀਟ ਕਰੀਏ ਜੀ। ਫਾਰਮਰ ਕਹਿੰਦੇ ਵੀ ਇਹ ਤਾਂ ਸਰਕਾਰ ਨੂੰ ਪਤਾ ਹੋਣਾ ਚਾਹੀਦਾ ਜੀ, ਪਰ ਸਰਕਾਰ ਕਹਿੰਦੀ ਨਹੀਂ, ਤੁਸੀਂ ਦੱਸੋ ਜੀ। ਆਨਸਰ ਡਾਕਟਰ ਸਾਹਿਬ ਦੇ ਕੋਲ ਵੀ ਆਈਡੀਆ ਹੋਣੇ ਜੀ, ਉਹ ਜੀ ਪ੍ਰਵਾਦੀ ਹੋਣਗੇ ਜਵਾਬ ਦੇ ਵੀ ਜੀ। ਥੈਂਕ ਯੂ ਥੈਂਕ ਯੂ, ਕਿਸ ਤਰ੍ਹਾਂ ਇਸ ਨੂੰ ਰਿਜ਼ੋਲਵ ਕੀਤਾ ਜਾਵੇ। ਥੈਂਕ ਯੂ ਡਾਕਟਰ ਸਾਹਿਬ। ਸਤਿ ਸ਼੍ਰੀ ਅਕਾਲ ਡਾਕਟਰ ਸਰੋਸਾ।
ਗੱਲ ਇਹ ਹੈਗੀ ਕਿ ਲੋਕ ਕਾਨੂੰਨ ਲਈ ਨਹੀਂ, ਕਾਨੂੰਨ ਲੋਕਾਂ ਲਈ ਨੇ। ਮਾਰਗਰਟ ਥੈਚਰ ਆਪਦੇ ਮੌਕੇ ਬਹੁਤ ਹੀ ਮਜ਼ਬੂਤ ਮੰਨੀ ਹੋਈ, ਸਖ਼ਤ ਮੰਨੀ ਹੋਈ ਪ੍ਰਾਈਮ ਮਿਨਿਸਟਰ ਸੀ। ਉਹਨੇ ਆਪਦੀ ਮਜ਼ਬੂਤੀ ਚੋਂ ਪੋਲ ਟੈਕਸ ਲਾਤਾ ਸੀ। ਜਦੋਂ ਲੋਕਾਂ ਦਾ ਵਿਰੋਧ ਹੋਇਆ ਸੀ, ਫਿਰ ਮਾਰਗਰਟ ਥੈਚਰ ਨੂੰ ਦੇਖਣਾ ਪਿਆ ਸੀ ਕਿ ਪੋਲ ਟੈਕਸ ਉਹਨੇ ਕਿਵੇਂ ਵਾਪਸ ਲੈਣਾ, ਲੋਕਾਂ ਨੇ ਨਹੀਂ ਲੈਣਾ ਹੈਗਾ। ਇਸ ਲਈ ਕਿਸਾਨਾਂ ਨੇ ਨਹੀਂ ਦੱਸਣਾ, ਕਿਸਾਨ ਤਾਂ ਕਹਿੰਦੇ ਇਹਨਾਂ ਨੂੰ ਰਿਪੀਲ ਕਰ ਦਿਓ। ਰਿਪੀਲ ਕਰਕੇ ਕੁਛ ਉਹਨੇ ਮੰਗਾਂ ਹੋਰ ਨੇ ਜਿਹੜੀਆਂ ਬਹੁਤ ਜੈਨੂਨ ਨੇ, ਸਗੋਂ ਇਹ ਤਾਂ ਇੱਕ ਸਟੇਜ 'ਤੇ ਆ ਕੇ ਉਸ ਤੋਂ ਅੱਗੇ ਵੱਡਾ ਸੰਘਰਸ਼ ਹੈਗਾ। ਇਹਦੇ ਵਿੱਚ ਤਾਂ ਸਰਕਾਰ ਨੇ ਦੇਖਣਾ ਹੈ ਕਿ ਇਹ ਕਾਨੂੰਨ ਉਹਨਾਂ ਨੇ ਕਿਵੇਂ ਵਾਪਸ ਲੈਣੇ ਨੇ, ਕਿਵੇਂ ਰੱਦ ਕਰਨੇ, ਜਿਹਦੇ 'ਚ ਕੋਈ ਬਹੁਤ ਵੱਡੀ ਪ੍ਰੋਬਲਮ ਨਹੀਂ ਹੈਗੀ। ਸਾਡੀ ਪਹਿਲਾਂ ਵੀ ਹਿਸਟਰੀ ਹੈ ਕਿ ਕਿੰਨੇ ਕਾਨੂੰਨ ਜਿਹੜੇ ਮੌਕੇ ਦੇ ਨਾਲ ਇਰਰੈਲੀਵੈਂਟ ਹੋ ਜਾਂਦੇ ਨੇ, ਉਹਨਾਂ ਨੂੰ ਸਰਕਾਰ ਵਾਪਸ ਲੈਂਦੀ ਹੈ ਜਾਂ ਉਹਨਾਂ ਨੂੰ ਖਤਮ ਕਰਦੀ ਹੈ ਜਾਂ ਉਹਨਾਂ ਨੂੰ ਇਕੱਠੇ ਕਰਦੀ ਹੈ। ਤੇ ਸੋ ਹੁਣੇ ਹਾਂ ਬੇਟਾ ਡਾਕਟਰ ਸਾਹਿਬ, ਤੁਹਾਨੂੰ ਲੱਗਦਾ ਹੈ ਕਿ ਸਰਕਾਰ ਦਾ ਇਹ ਨੈਕਸਟ ਤੁਸੀਂ ਕਹਿ ਲਓ ਮੂਵ ਕਿ ਕਿਸਾਨ ਯੂਨੀਅਨ ਲੀਡਰਸ ਨੂੰ ਦੱਸਣਾ ਚਾਹੀਦਾ ਕਿ ਆਲਟਰਨੇਟਿਵ ਹੈ, ਇੱਕ ਹੋਰ ਡਿਲੇ ਕਰਨ ਦਾ ਟੈਕਟਿਕ ਹੈ ਜਾਂ ਇੱਕ ਜੈਨੂਇਨ ਐਫਰਟ ਹੈ ਰੈਜ਼ੋਲੂਸ਼ਨ ਤੱਕ ਪਹੁੰਚਣ ਲਈ? ਨਹੀਂ, ਜੈਨੂਇਨ ਐਫਰਟ ਤਾਂ ਨਹੀਂ ਹੈਗੀ, ਇਹ ਤਾਂ ਗੱਲ ਨੂੰ ਟਾਲਣ ਵਾਲੀ ਗੱਲ ਹੈ ਕਿ ਅਸੀਂ ਤੁਹਾਨੂੰ ਕਿਹਾ ਸੀ ਤੁਸੀਂ ਦੱਸ ਦਿੰਦੇ ਰਹੇ, ਪਰ ਉਹਨਾਂ ਨੇ ਦੋ ਟੁੱਕ ਗੱਲ ਮੁਕਾਤੀ ਹੈ ਕਿ ਇਹ ਤਾਂ ਰਿਪੀਲ ਕਰਨੇ ਪੈਣਗੇ, ਅਸੀਂ ਇਹਦੇ ਵਿੱਚ ਕੋਈ ਚੇਂਜ ਨਹੀਂ ਕਰਵਾਉਣੀ ਹੈਗੀ। ਚੇਂਜ ਕਰਵਾ ਕੇ ਤਾਂ ਫਿਰ ਅਰਬੀ ਊਠ ਵਾਲੀ ਗੱਲ ਰਹਿ ਜੂਗੀ ਕਿ ਅਰਬੀ ਊਠ ਪਹਿਲਾਂ ਸਿਰ ਲਗਾਉਣ ਲਈ ਮੰਗਦਾ ਹੈਗਾ, ਆਖਿਰ ਨੂੰ ਅਰਬੀ ਊਠ ਗਰੀਬ ਕਿਸਾਨ ਗਰੀਬ ਬੰਦੇ ਦੇ ਘਰ 'ਚ ਹੁੰਦੇ ਤੇ ਘਰ ਵਾਲੇ ਬਾਹਰ ਅੱਜ ਦੀ ਠੰਡ 'ਚ ਮਰ ਰਹੇ ਹੁੰਦੇ ਆ, ਉਹਨਾਂ ਕੋਲ ਤਾਂ ਸਿਰ ਢੱਕਣ ਲਈ ਵੀ ਥਾਂ ਨਹੀਂ ਹੁੰਦਾ। ਸੋ ਅਰਬੀ ਊਠ ਨੂੰ ਤਾਂ ਉੱਥੋਂ ਕੱਢਣਾ ਪੈਣਾ, ਅਰਬੀ ਊਠ ਨੂੰ ਰੱਖ ਕੇ ਇਹ ਕਿਸਾਨਾਂ ਦਾ ਗੁਜ਼ਾਰਾ ਨਹੀਂ ਹੋਣਾ ਹੈਗਾ। ਜੀ ਜੀ, ਸਤਿ ਸ਼੍ਰੀ ਅਕਾਲ, ਤੁਸੀਂ ਆਨ ਏਅਰ ਹੋ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ, ਕੌਣ ਬੋਲ ਰਹੇ ਹੋ, ਤੁਹਾਡਾ ਕੀ ਸਵਾਲ ਹੈ? ਮੈਂ ਅਜੀਤ ਸਿੰਘ ਬੁੱਧ ਬੋਲ ਰਿਹਾ। ਸਤਿ ਸ਼੍ਰੀ ਅਕਾਲ ਅਜੀਤ ਸਿੰਘ ਜੀ। ਮੇਰਾ ਇਹ ਹੈ ਕਿ ਜਿਹੜਾ ਮੁੱਦਾ ਚੱਲ ਰਿਹਾ ਨਾ ਜੀ, ਇਹਦੇ 'ਚ ਜਿਹੜਾ ਪੰਜਾਬ ਆਪਣੇ ਕਿਸਾਨ ਸੰਘਰਸ਼ ਦਾ ਸਵਾਲ ਹੈ, ਇਹ ਗੌਰਮੈਂਟ ਇਸ ਤਰ੍ਹਾਂ ਫੈਸਲਾ ਨਹੀਂ ਕਰਨੀ ਚਾਹੁੰਦੀ ਕਿ ਜਿਹੜੀ ਐਫ ਸੀ ਆਈ ਹੈ ਇਹਨੂੰ ਗੌਰਮੈਂਟ ਬਿਲਕੁਲ ਖਤਮ ਕਰਕੇ, ਕਿਉਂਕਿ ਐਫ ਸੀ ਆਈ ਜਾ ਰਹੀ ਘਾਟੇ 'ਚ। ਇਹਨਾਂ ਨੇ 2010 ਦੇ ਵਿੱਚ ਜਿਹੜਾ ਕਿ 90,000 ਕਰੋੜ ਦਾ ਘਾਟਾ ਸੀ, ਉਹਨੂੰ ਇਹਨਾਂ ਨੇ ਹੁਣ ਤੱਕ 392 ਕਰੋੜ ਰੁਪਈਏ ਦਾ ਘਾਟਾ ਐਫ ਸੀ ਆਈ ਨੂੰ ਗਿਆ। ਉਹਦੇ ਲਈ ਇਹਨਾਂ ਨੇ ਐਫ ਸੀ ਆਈ ਨੂੰ ਜਿਹੜੀ ਉਹਦੀ ਸਬਸਿਡੀ ਸੀ ਉਹ ਸੈਂਟਰ ਗੌਰਮੈਂਟ ਨੇ ਪੇ ਨਹੀਂ ਕੀਤੀ। ਉਹਦੇ ਨਾਲ ਇਹ ਹੋਇਆ ਕਿ ਇਹਨਾਂ ਨੇ ਬਜਾਏ ਕਿ ਐਫ ਸੀ ਆਈ ਨੂੰ ਪੈਸਾ ਦੇਣ ਦੇ, ਉਹ ਪੈਸਾ ਅਡਵਾਨੀ ਨੂੰ ਗਹਿਣੇ ਪਾ ਤੀ ਐਫ ਸੀ ਆਈ ਕਿ ਤੁਸੀਂ ਜਿਹੜੇ ਸਾਡੇ ਗੋਦਾਮ ਬਣੇ ਆ ਉਹ ਵੀ ਵਰਤ ਲਓ ਅਤੇ ਆਪਣੇ ਵੀ ਬਣਾ ਲਓ। ਜਿਹੜਾ ਐਫ ਸੀ ਆਈ ਪਰਚੇਜ਼ ਕਰੂਗੀ ਉਹ ਉਹਨਾਂ ਦੇ ਗੋਦਾਮਾਂ ਦੇ ਵਿੱਚ ਜਾਊਗਾ ਮਾਲ ਸਰਕਾਰ ਦਾ, ਅਤੇ ਸਰਕਾਰ ਉਹਨਾਂ ਨੂੰ ਰੈਂਟ ਦਊਗੀ। ਇਸ ਕਰਕੇ ਇੰਨਾ ਇਹ ਗੈਪ ਜਿਹੜਾ ਹੈ ਗੌਰਮੈਂਟ ਦੇ ਕੋਲ ਹੈ ਜਿਹੜਾ ਫੂਡ ਆ, ਚਾਹੇ ਝੋਨਾ ਲੈ ਲਓ ਕਣਕ ਲੈ ਲਓ, ਉਹ ਸਰਪਲਸ 3-4 ਸਾਲ ਦਾ ਹੋ ਗਿਆ। ਗੌਰਮੈਂਟ ਚਾਹੁੰਦੀ ਕਿ ਆਪਾਂ ਇਹ ਪੈਸਾ ਨਾ ਬਲੌਕ ਕਰੀਏ ਅਤੇ ਇਸ ਪੈਸੇ ਨੂੰ ਬਚਾ ਕੇ ਅਡਵਾਨੀ ਉਹਨਾਂ ਲੋਕਾਂ ਨੂੰ ਦੇ ਦਿਓ ਸਾਰਾ ਕੁਛ ਤਾਂ ਕਿ ਉਹ ਜੋ ਮਰਜ਼ੀ ਕਰੀ ਜਾਣ ਜੀ। ਤੇ ਇਸ ਕਰਕੇ ਆ ਤੁਹਾਡੇ ਸਾਹਮਣੇ ਜਿਹੜਾ ਇਹ ਰੂਲ ਲਿਆ ਰਹੇ ਆ ਆਪਣੇ ਲਾ ਜੀ, ਮੱਧ ਪ੍ਰਦੇਸ਼ ਦੀ ਐਗਜ਼ਾਮਪਲ ਆ ਗਈ ਆ ਕਿ ਜਿਹੜੇ ਵਪਾਰੀ ਸੀ ਉਹ ਠੱਗੀ ਮਾਰ ਕੇ 2 ਕਰੋੜ ਦਾ ਰੁਪਈਆ ਗਰੀਬ ਕਿਸਾਨਾਂ ਦੇ ਨਾਲ ਮਾਲ ਲੈ ਗਏ, ਪੈਸਾ ਨਹੀਂ ਦੇ ਕੇ ਗਏ, ਨਾ ਉਹ ਵਪਾਰੀ ਲੱਭਦੇ ਆ ਵੀ ਕੌਣ ਲੈ ਗਿਆ ਕੌਣ ਨਹੀਂ। 2 ਕਰੋੜ ਦਾ ਉਹ ਜ਼ਿਮੀਦਾਰਾਂ ਦੇ ਨਾਲ ਠੱਗੀ ਵੱਧ ਚੁੱਕੀ ਆ ਹੁਣ ਜੀ ਜੀ। ਇਸ ਕਰਕੇ ਇਹ ਗੌਰਮੈਂਟ ਆਪਣਾ ਆਪ ਨੂੰ ਸੇਫ ਕਰਨ ਦੇ ਲਈ, ਕਿਉਂਕਿ ਪੈਸਾ ਲੈ ਕੇ ਵਰਤੀ ਜਾਂਦੇ ਆ ਆਪਣੇ ਫੰਡ ਪੋਲੀਟੀਕਲ ਫੰਡ 'ਚ ਲਈ ਜਾਂਦੀ ਆ, ਅਤੇ ਲੋਕਾਂ ਨੂੰ ਇਹ ਮਾਰੂ ਪਾਲਸੀਆਂ ਦੇ ਨਾਲ, ਜਿੱਦਾਂ ਹੁਣ ਤੁਸੀਂ ਲਾਓ ਕਿ ਏਅਰ ਇੰਡੀਆ ਵੀ 4 ਤਰੀਕ ਨੂੰ ਦੁਬਾਰਾ ਆਪਸ਼ਨ ਰੱਖ ਲਏ ਨੇ ਕਿ ਬੋਲੀ ਹੋਊਗੀ, ਪਹਿਲੀ ਬੋਲੀ 'ਚ ਕਿਸੇ ਪੈਸਾ ਨਹੀਂ ਦਿੱਤਾ, ਦੂਜੀ ਬੋਲੀ 'ਚ 2 ਹਿੱਸੇ ਕਰ ਲਿਆ ਕਿ ਅੱਧੀ ਬੋਲੀ ਕਰੋ ਅੱਧੀ ਫੇਰ ਕਰ ਲਾਂਗੇ। ਇਹਦਾ ਮਤਲਬ ਇਹ ਹੋ ਗਿਆ ਕਿ ਸਾਰੀ ਚੀਜ਼ ਜਿਹੜੀ ਆ ਉਹ ਗੌਰਮੈਂਟ ਸੈਕਟਰ ਤੋਂ ਪ੍ਰਾਈਵੇਟ ਸੈਕਟਰ 'ਚ ਕਰਨ ਨੂੰ ਗੌਰਮੈਂਟ ਤਿਆਰ ਆ, ਲੇਕਿਨ ਗੌਰਮੈਂਟ ਦੀ ਫਾਈਨੈਂਸ਼ੀਅਲ ਪੋਜੀਸ਼ਨ ਜਿਹੜੀ ਹੈ ਹਲੇ ਬਹੁਤ ਵੀਕ ਹੋ ਚੁੱਕੀ ਆ, ਹਰ ਚੀਜ਼ ਨੂੰ ਇਹ ਗਹਿਣੇ ਪਾਉਣ ਨੂੰ ਵੇਚਣ ਨੂੰ ਤਿਆਰ ਹੋ ਗਈ ਆ, ਜਿਸ ਦੇ ਨਾਲ ਗਰੀਬਾਂ
अपने किसानां दा जिहड़ा हक आ ओह खोया जा रहा। जे इह MSP कहिंदे आ कि अहीं देणे आ, गरंटी कर रहे आ, देण नूं तैयार ने, कागजां देण नूं तैयार आ। अज मिनिस्टर कोई आ, अज प्राइम मिनिस्टर कोर आ, कल नूं गौरमेंट होर बदल जांदी आ। इह कागज ते लिखिआ, कागज तां किसे वेले नहीं। राजीव गांधी ने पंजाब नाल समझौते कीते संत लौंगोवाल नाल, क्यों ने पूरे हो गए, हालांकि वह भी प्राइम मिनिस्टर थी, तो मिनिस्टर कर रहे हैं जी। कागजा नहीं, कोई वैल्यू नहीं। जिन्ना चेर कोई ला नहीं बनता, जो ला च अमेंडमेंट नहीं होंगी, उन्ना चेर किसान यूनियन पिछे नहीं हटना चाहिए। और लोगों के भले ले यही आ कि जे अडानी अंबानी या कोई भी सरकार जी आ, जे वह किसानों के हित च नहीं, तो किसानों अपने आप के पैरों से खड़ा होना पेगा, तो ही इस मुल्क का भला होगा। जी जी, थैंक यू, थैंक यू, थैंक यू सो मच डॉक्टर साहब। सेवा करना है, कंसीडरेशन नहीं होंगी। सरकार का जो बजट है, पैसे लियाने होंगे ने। जे उत्थे किसी की गलती करके कोई नुकसान हो रहे ने, तो उनकी रिस्पोंसिबिलिटी फिक्स होनी चाहिए है। जिहड़ा कारपोरेट इकोनॉमिक मॉडल है, उहदे ते किंतु परंतु सारी दुनिया च हो रहा है। ये उहनूं रेगुलेट करन दी गल हो रही है, उहदी मॉनिटरिंग दी गल हो रही है, प्राइवेट सैक्टर दी मंडी दी हो रही है। सो साडे देश च वी जिहड़ा हैगा, जिहड़े पब्लिक अदारे बहुत औखे बणे ने, लोकां दे एक एक पैसा दे टैक्स देण नाल बणे ने। इहनां नूं ना तोड़ना चाहिए, ना मरोड़ना चाहिए, ना ढाउणा चाहिए, ना भजाउणा चाहिए। यही लोकां दी जिंदजान ने, सगों इहनां नूं वधा के इहनां नूं स्ट्रेंथन करना चाहिए। जी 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 जी, ਸਤਿ ਸ਼੍ਰੀ ਅਕਾਲ, ਤੁਸੀਂ ਆਨ ਏਅਰ ਹੋ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਦੱਸੋ। ਹਾਂਜੀ ਅਸ਼ਮਿਤਾ ਜੀ, ਸੌਰੀ, ਮੈਨੂੰ ਦੁਬਾਰਾ ਮੈਂ ਕਾਲ ਕਰ ਰਿਹਾ, ਹਾਂਜੀ ਮਾਫੀ ਚਾਹੁੰਦਾ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਦੱਸੋ। ਡਾਕਟਰ ਗਿਆਨ ਸਿੰਘ ਰਾਣੋ, ਮੈਂ ਜਿਵੇਂ ਪਹਿਲਾਂ ਕਿਹਾ ਸੀ, ਫਾਲੋ ਕਰਦਾ, ਬੜੇ ਇਹ ਬੇਬਾਕ ਸਪੀਕਰ ਹੈ, ਪਰ ਮੇਰੇ ਖਿਆਲ 'ਚ ਜਿਹੜਾ ਅੱਜ ਤੁਸੀਂ ਇਹ ਸ਼ੋਅ ਕੀਤਾ, ਦੋਨਾਂ ਦਾ, ਤੁਹਾਡੇ ਹੋਸਟ ਦਾ ਵੀ, ਤੁਹਾਡੇ ਗੈਸਟ ਦਾ ਵੀ, ਇਟ ਵਿਲ ਰੈਂਕ ਇਨ ਮਾਈ ਓਪੀਨੀਅਨ ਪਹਿਲੇ ਦੋ ਤਿੰਨਾਂ ਸ਼ੋਆਂ 'ਚ। ਸਰ, ਥੈਂਕ ਯੂ ਸੋ ਮੱਚ, ਅਪਰੀਸ਼ੀਏਟ ਯੋਰ ਕਾਈਂਡ ਵਰਡਸ। ਤੁਹਾਡੇ ਵਾਂਗੂ ਵਿਊਅਰਸ 'ਤੇ ਹੀ ਇਹ ਚੈਨਲ ਤੁਹਾਡੇ ਲਈ ਬਣਿਆ, ਤੁਹਾਡਾ ਹੀ ਚੈਨਲ ਹੈ। ਸੋ ਥੈਂਕ ਯੂ ਸੋ ਮੱਚ ਫੋਰ ਯੋਰ ਕਮੈਂਟ, ਅਪਰੀਸ਼ੀਏਟ। ਮੇਰਾ ਅੱਗੋਂ ਸਵਾਲ ਇਹ ਹੈ, ਇੱਕ ਛੋਟਾ ਜਿਹਾ ਜੀ, ਉਹ ਡਾਕਟਰ ਸਾਹਿਬ BA ਇਕਾਨਮਿਸਟ ਇਹ ਜਵਾਬ ਦੇ ਵੀ ਸਕਦੇ ਆ, ਨਹੀਂ ਵੀ ਦੇ ਸਕਦੇ, ਕਿਉਂਕਿ ਲੀਗਲ ਐਕਸਪਰਟਸ ਨਹੀਂ ਹੈ। ਸੋ ਦੈਟ ਇਜ਼ ਅਪ ਟੂ ਹਿਮ, ਕਿਉਂਕਿ ਇਹ ਜਿਹੜੀ ਆਪਾਂ ਪੜ੍ਹਦੇ ਹਾਂ ਵੀ ਇਹ ਯੂਨੀਅਨ ਲਿਸਟ ਹੈ, ਸਟੇਟ ਲਿਸਟ ਹੈ, ਇਹ ਕਨਕਰੰਟ ਲਿਸਟ ਹੈ, ਇਹਦੇ ਵਿੱਚ ਵੀ ਐਗਰੀਕਲਚਰ ਅਗਰ ਸਟੇਟ ਦੇ ਥੱਲੇ ਆਉਂਦਾ ਹੈ, ਐਗਰੀਕਲਚਰ ਪ੍ਰੋਡਿਊਸ ਬਿਕਾਜ਼ ਇਟਸ ਐਨ ਆਕੂਪੇਸ਼ਨ ਲਾਈਕ ਐਜੂਕੇਸ਼ਨ, ਤਾਂ ਇਹ ਫਿਰ ਸੈਂਟਰ ਨੂੰ ਇਹ ਬਿੱਲ ਬਣਾਉਣ ਦੀ ਲੋੜ ਕੀ ਸੀ। ਬਾਕੀ ਮੈਂ ਜਿਹੜੇ ਤੁਹਾਡੇ ਪਹਿਲੇ ਵਿਊਅਰ ਆਏ ਸੀ FCI ਦੇ, ਮੈਂ ਉਹਨਾਂ ਨਾਲ ਟੋਟਲੀ ਐਗਰੀ ਕਰਦਾ, FCI ਘਾਟੇ 'ਚ ਹੈ, ਐਂਡ ਇਟਸ ਆਲ ਡਿਊ ਟੂ ਕਰਪਸ਼ਨ, ਇਹ ਕੋਈ ਸਟੋਰੇਜ ਨਹੀਂ ਹੈ। ਸੋ ਇਹ ਚੀਜ਼ਾਂ ਬਹੁਤ ਹੈ ਇੰਡੀਆ 'ਚੋਂ, ਕਰਪਸ਼ਨ ਕੱਢਣੀ ਨਾ ਕੱਢਣੀ ਉਹ ਕੰਜ਼ਿਊਮਰ ਦੇ ਹੱਥ 'ਚ ਤਾਂ ਹੈ ਨੀਗਾ ਜੀ, ਪਰ ਇਹ ਮੈਂ ਡਾਕਟਰ ਸਾਹਿਬ ਨੂੰ ਪੁੱਛਦਾ ਵੀ ਜਵਾਬ ਦੇਣ ਕਿ ਕਿਆ ਸਟੇਟ ਦੇ ਉੱਤੇ ਇਹ ਥੋਪਿਆ ਜਾ ਰਿਹਾ ਕਿ ਨਹੀਂ। ਜੀ ਜੀ, ਥੈਂਕ ਯੂ ਸੋ ਮੱਚ ਡਾਕਟਰ ਸਾਹਿਬ। ਮੈਂ ਪਹਿਲਾਂ ਵੀ ਬਾਰ ਬਾਰ ਕਹਿ ਚੁੱਕਿਆ ਕਿ ਇਹ ਜਿਹੜਾ ਹੈਗਾ ਸੰਘੀ ਢਾਂਚੇ, ਸੰਘੀ ਘੁੱਟਣ ਵਾਲੀ ਗੱਲ ਹੈਗੀ, ਤੇ ਇਹਦੇ ਵਿੱਚ ਬਣਦਾ ਇਹ ਹੈ ਕਿ ਜਿਸ ਤਰ੍ਹਾਂ ਦਾ ਸੰਘਰਸ਼ ਚੱਲ ਰਿਹਾ ਹੈ, ਅਸੀਂ ਆਪਦੇ ਫੈਡਰਲ ਸੈਟਅਪ ਨੂੰ ਹੋਰ ਸਟਰੈਂਥਨ ਕਰੀਏ, ਉੱਧਰ ਨੂੰ ਇਹ ਇੱਕ ਵੱਡਾ ਸੁਨੇਹਾ ਹੈਗਾ। ਤੇ ਜਿਹੜੀ ਗੱਲ FCI ਦੀ ਹੈਗੀ, ਮੈਂ ਇਸ ਗੱਲ ਨਾਲ ਬਿਲਕੁਲ ਸਹਿਮਤ ਹੈ ਕਿ ਉੱਥੇ ਕਰਪਸ਼ਨ ਹੈਗੀ, ਹੋਰ ਪ੍ਰੋਬਲਮ ਹੈਗੀਆਂ। ਜੇ ਮੇਰੇ ਸਿਰ ਨੂੰ ਦਰਦ ਹੋ ਰਿਹਾ ਹੈ, ਤਾਂ ਇਹਦਾ ਭਾਵ ਇਹ ਨਹੀਂ ਹੁੰਦਾ ਕਿ ਸਿਰ ਕੱਟਣਾ ਹੈਗਾ, ਮੈਂ ਡਾਕਟਰ ਕੋਲ ਜਾਊਂਗਾ, ਡਾਕਟਰ ਦੀ ਐਡਵਾਈਸ ਲਊਂਗਾ, ਜਿਹੜੀ ਮੈਡੀਸਨ ਦਊਗੀ ਉਹ ਲਊਂਗਾ। ਹੁਣ ਇਹ ਥੋੜਾ ਕਿ ਜੇ FCI 'ਚ ਮਾੜੀ ਮੋਟੀ ਪ੍ਰੋਬਲਮ ਹੈ, ਇੰਨੀ ਵੱਡੀ ਸਰਵਿਸ ਦੇ ਰਹੀ ਹੈ, ਅਸੀਂ FCI ਨੂੰ ਕੱਟ ਕੇ ਤੋੜ ਕੇ ਸਿੱਟ ਦਈਏ? ਨਹੀਂ, FCI ਸਾਡਾ ਉਹ ਅਦਾਰਾ ਹੈ ਜਿਹਨੇ ਸਾਨੂੰ ਭੁੱਖੇ ਮਰਦਿਆਂ ਨੂੰ ਇਹ ਸਾਨੂੰ ਅਨਾਜ ਦਿੱਤਾ। ਜਿਹੜਾ ਭੁਲੇਖਾ ਇਹ ਪਾਇਆ ਜਾ ਰਿਹਾ ਕਿ 3 ਸਾਲ ਦਾ 4 ਸਾਲ ਦਾ ਸਾਡੇ ਕੋਲ ਅਨਾਜ ਸਰਪਲਸ ਹੈ, ਉਹ ਮਿੱਥ ਹੈਗਾ। ਸਾਡੇ ਕੋਲ ਪਰਚੇਜਿੰਗ ਪਾਵਰ ਦੀ ਘਾਟ ਹੈ, ਜੇ ਲੋਕਾਂ ਨੂੰ ਪਰਚੇਜਿੰਗ ਪਾਵਰ ਦੇ ਦਾਂਗੇ, ਸਾਡੀ ਪਰ ਕੈਪਟਾ ਕੰਜ਼ੰਪਸ਼ਨ ਬਹੁਤੇ ਦੇਸ਼ਾਂ ਨਾਲ ਘੱਟ ਹੈ, ਸਾਡਾ ਤਾਂ ਇਸ ਅਨਾਜ ਨਾਲ ਪੂਰਾ ਵੀ ਨਹੀਂ ਪੈਣਾ। ਜੀ ਜੀ, ਸਤਿ ਸ਼੍ਰੀ ਅਕਾਲ, ਤੁਸੀਂ ਆਨ ਏਅਰ ਹੋ। ਹਾਂਜੀ ਹਾਂਜੀ, ਦੱਸੋ, ਤੁਹਾਡੇ ਕੋਲ 30 ਸੈਕਿੰਡ ਹਨ, ਸਾਡੇ ਕੋਲ ਸਮਾਂ ਜ਼ਿਆਦਾ ਨਹੀਂ ਰਹਿ ਗਿਆ, ਤੁਹਾਡਾ ਕੀ ਸਵਾਲ ਹੈ? ਹਾਂਜੀ ਹਾਂਜੀ, ਡਾਕਟਰ ਗਿਆਨ ਸਿੰਘ ਜੀ,
यूपी दे विच जंगल कट के सिंघां ने किसी ने 20,000 एकड़ ले ली, किसी ने 10,000 15,000 5,000 तो एकड़ तो कट नहीं सी किसी ने ली जी। जो उन्हें जरखेज जंगल वढ़ के खत्म करते जरखेज जमीन बना दी 65 दे विच इंदिरा गांधी ने सीलिंग लाती 40 स्टैंडर्ड एकड़ तो एक घर का बंदा रख नहीं सकता। जे चार बच्चे भी चार लड़के होंगे तो 160 एकड़ होगी, बाकी दे सारी उन्होंने जमींदारा तो खो के जमीन जिहड़े उत्थे काम करदे सी उन्होंने दे दित्ती जी। इस करके हिंदुस्तान दे विच सिखां दा बिल्कुल नहीं इन्हां नूं वखरा सोचण दी लोड़ है जी। 1982 दे विच असीं लंडन गए जुड़े प्रोग्राम भी समाप्त होने वाला है। जाने दे मैं एक होर सवाल पूछना चाहनी हां, गल कर रहे हैं कि डिवेलपमेंट मॉडर्नाइजेशन ते पिंडा ते फोकस होना चाहिए। डॉक्टर ज्ञान सिंह जी, तुहाडे ख्याल इंडिया दी मॉडर्न लिविंग सौखी हो सके पिंड इस तरह डिवेलप कर लिए के पिंडां च लोक उजड़ के जान आपदी चॉइस दे नाल जाना जान ते ओ क्वाइट पॉसिबल हैगा कि जब असीं बजटदे आ एनालिसिस करदे आ तां उहदा मेजर हिस्सा ते उपर कारपोरेशन वल नूं चल जांदा है। गल ट्रिकल डाउन दी करी जांदे आ, इट इज ट्रिकलिंग अप। सो सानूं जिहड़ा मॉडल है ओह प्रो पीपल अपना के सानूं पिंड भी डिवेलप करने पैणगे, वर्किंग क्लास दा ख्याल भी रखना पऊगा, नाल एनवायरनमेंट दा भी ख्याल रखना पैणा। बिल्कुल डॉक्टर ज्ञान सिंह जी, फॉर्मर प्रोफेसर ऑफ इकोनॉमिक्स पंजाबी यूनिवर्सिटी पटियाले, तुसी साडे नाल एक बारी फिर जुड़े, इन्नी इंपॉर्टेंट विषय ते साडे नाल इन्नी ज़्यादा जानकारी शेयर की, आपां तुहाडे शुक्रगुजार हाँ। थैंक यू सो मच डॉक्टर साहब, फिर तुसी जरूर आके साडे नाल जुड़ो इस मुद्दे ते, बट अज लई थैंक यू सो मच, सत श्री अकाल। सत श्री अकाल बेटा, थैंक यू। एंड मैं व्यूअर्स दस चाहती हूँ इस प्रोग्राम में लैके साडे लिए कोई क्वेश्चन कॉमेंट्स कंसर्न तुम लिख सकते हो info@justbroadcasting.com ashmita@justbroadcasting.com। दिल्ली पहुंचे हैं ऑन द ग्राउंड, तुम्हें रिपोर्टिंग दे रहे हैं साडे टीम मैंबर्स, तुम्हें एक एक अपडेट लाइव पहुंचा रहे हैं, पहुंचाते रहेंगे, बट हुण सानू दिओ इजाजत, सत श्री अकाल।